ਅੱਜ ਦੇ ਜਿਹੜੇ ਗੈਸਟ ਹੈਗੇ ਨੇ ਇਸ ਫਰਮ ਦੁਬਈ UAE। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਮੈਂ ਸਪਾਲ ਜਾਲੀ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸਵਾਗਤ ਇਨਟੂ ਦਾ ਲੇਟ ਸ਼ੋਅ ਦੇ ਵਿੱਚ। ਅਗਰ ਤੁਸੀਂ UK ਦੇ ਵਿੱਚ ਜਾਂ ਕਿਤੇ ਵੀ ਦੁਨੀਆ 'ਚ ਦੇਖਦੇ ਹੋ, ਤੁਹਾਡਾ ਬੜਾ ਨਿੱਘਾ ਸਵਾਗਤ ਕਰਦੇ ਹਾਂ। ਹਰ ਦਫਾ ਦੀ ਤਰ੍ਹਾਂ ਮੈਂ ਬਾਰ-ਬਾਰ ਰਿਪੀਟ ਕਰਦਾ ਹੁੰਦਾ ਕਿ ਪਲੀਜ਼ ਸ਼ੋਅ ਦੇਖਿਆ ਕਰੋ। ਮੈਂ ਗੈਸਟ ਇੰਟੈਲੈਕਚੁਅਲ ਗੈਸਟ ਲੈ ਕੇ ਆਉਂਦਾ ਨਾ, ਇਕੱਲੇ UK ਦੇ ਵਿੱਚੋਂ ਬਾਹਰ ਵੀ ਕਈ ਦਫਾ ਮੈਨੂੰ ਲੈ ਕੇ ਆਉਣੇ ਪੈਂਦੇ ਨੇ। ਇੱਦਾਂ ਦੇ ਕਨੈਕਸ਼ਨ ਕਰਕੇ ਇੰਟੈਲੈਕਚੁਅਲ ਗੈਸਟ ਲਿਖਾਣੇ ਉਹਨੇਂ ਮੈਂ ਸਰਚ ਕਰਨਾ ਬੜਾ ਮੁਸ਼ਕਿਲ ਕੰਮ ਹੈ। ਇਹ ਸਾਰਾ ਮੈਂ ਤੁਹਾਡੇ ਕਰਕੇ ਕਹਿੰਦਾ ਤਾਂ ਕਿ ਅਕਾਲ ਚੈਨਲ ਹਮੇਸ਼ਾ ਜਦੋਂ ਕੋਈ ਚੀਜ਼ ਹੁੰਦੀ ਹੈ ਉਸ ਵੇਲੇ ਤੁਹਾਡੇ ਪਾਸ, ਜਿੱਥੇ ਤੁਸੀਂ ਦੁਨੀਆ 'ਚ ਬੈਠੇ ਆ, ਉਹ ਤੁਹਾਡੇ ਪਾਸ ਘਰ ਘਰ ਤੱਕ ਪਹੁੰਚਾਉਂਦੇ ਆ। ਅੱਜ ਦੇ ਜਿਹੜੇ ਗੈਸਟ ਹੈਗੇ ਨੇ ਇਸ ਫਰਮ ਦੁਬਈ UAE, ਬੜਾ ਵੰਡਰਫੁਲ ਕੰਮ ਕਰ ਰਹੇ ਨੇ। ਬੜੀ ਛੋਟੀ ਉਮਰ ਦੇ ਵਿੱਚ ਇਜ਼ ਅ ਸੈਲਫ ਮੇਡ ਬਿਜ਼ਨਸਮੈਨ। ਇੱਕ ਤਾਂ ਬੰਦਾ ਮੇਰੇ ਵਗੈਰਾ ਛੋਟਾ ਜਿਹਾ ਕੰਮ ਕਰਕੇ ਬੜਾ ਖੁਸ਼ ਹੋ ਜਾਂਦਾ। ਕਈ ਲੋਕ ਹੈਗੇ ਨੇ ਆਪਣੇ ਲਈ ਕਰਦੇ ਆ, ਆਪਣੀ ਫੈਮਿਲੀ ਦਾ ਨਾਮ ਰੌਸ਼ਨ ਕਰਦੇ ਨੇ ਔਰ ਆਪਣੀ ਕਮਿਊਨਿਟੀ ਦਾ। ਅੱਜ ਮੇਰੇ ਗੈਸਟ ਦਾ ਕੁਝ ਇਸ ਤਰ੍ਹਾਂ ਦਾ ਸਿਲਸਿਲਾ ਹੈਗਾ ਅਤੇ ਉਮੀਦ ਰੱਖਦਾ ਤੁਸੀਂ ਸ਼ੋਅ ਦੇਖੋਗੇ, ਇੰਜੋਏ ਕਰੋਗੇ। ਔਰ ਅਸੀਂ ਇੱਦਾਂ ਦੇ ਬੰਦਿਆਂ ਨੂੰ ਜੋ ਇੱਕ ਨਾਮ ਬਣਾ ਰਹੇ ਨੇ, ਹਿਸਟਰੀ ਬਣਾ ਰਹੇ ਨੇ, ਸਪੈਸ਼ਲੀ ਕਮਿਊਨਿਟੀ ਦੀ ਹੈਲਪ ਹੋ ਰਹੀ ਹੈ, ਉਹਨੂੰ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ। ਚਲੋ ਉਹਨਾਂ ਨੂੰ ਮੈਂ ਸਵਾਗਤ ਕਰਕੇ ਅਸੀਂ ਸ਼ੋਅ ਅੱਗੇ ਲੈ ਕੇ ਜਾਂਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਮੀਕ ਸਿੰਘ ਜੀ, ਪਹਿਲੇ ਤਾਂ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਇੰਨੀ ਲੇਟ ਜਾਗਦੇ ਪਏ ਹੋ ਮੰਡੇ ਰਾਤ ਨੂੰ। ਹੁਣ ਤਾਂ ਉੱਥੇ ਤਾਂ ਤੁਹਾਡੇ ਜ਼ਿਆਦਾ ਰਾਤ ਹੋਈ ਹੈ ਅਤੇ ਥੈਂਕ ਯੂ, ਐਪਰੀਸ਼ੀਏਟ ਤੁਹਾਡਾ ਸਾਡੇ ਸ਼ੋਅ 'ਚ ਆਪਣਾ ਹਿੱਸਾ ਦੇਣ ਲਈ। ਥੈਂਕ ਯੂ ਤੁਹਾਡਾ। ਗਲੋਬਲ ਜਦੋਂ ਫੀਲਡ ਦੇ ਅੰਦਰ ਤੁਸੀਂ ਹੁੰਦੇ ਹੋ ਤੇ ਟਾਈਮ ਡਜ਼ਨਟ ਮੈਟਰ, ਸੋ ਥੈਂਕ ਯੂ ਫॉर ਹੈਵਿੰਗ ਮੀ। ਹਰਮੀਕ ਜੀ, ਪਹਿਲੇ ਤਾਂ ਨਾ ਦੇਖੋ, ਤੁਸੀਂ ਕੰਮ ਵੀ ਕੁਛ ਇੱਦਾਂ ਦੇ ਕਰਦੇ ਹੋ ਅਤੇ ਮੈਨੂੰ ਬੁਲਾਉਣਾ ਪੈਂਦਾ ਤੁਹਾਨੂੰ। ਇਟਸ ਇੰਪੋਰਟੈਂਟ ਕਿਉਂਕਿ ਕਈ ਮੇਰੇ ਬਸ ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਸ਼ੁਰੂਆਤ 'ਚ, ਕੋਈ ਮੇਰੇ ਵਰਗਾ ਛੋਟਾ ਜਿਹਾ ਕੰਮ ਕਰਕੇ ਬੜਾ ਖੁਸ਼ ਹੋ ਜਾਂਦਾ, ਢੋਲ ਵਜਾਉਂਦਾ, ਮੈਂ ਇਹ ਕੀਤਾ, ਮੈਂ ਉਹ ਕੀਤਾ। ਯੂ ਆਰ ਸੱਚ ਅ ਸੋਬਰ ਮੈਨ। ਐਡੇ ਵੱਡੇ ਵੱਡੇ ਪ੍ਰੋਜੈਕਟ ਕਰਕੇ ਤੁਸੀਂ ਬੜੀ ਕੂਲਲੀ ਉਹਨੂੰ ਹੈਂਡਲ ਕਰਦੇ ਹੋ ਅਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕ ਵੀ ਦਿੰਦਾ ਜੋ ਤੁਸੀਂ ਕਰ ਰਹੇ ਹੋ। ਅਤੇ ਆਈ ਥਿੰਕ ਮੇਰੇ ਨਾਲੋਂ ਤੁਸੀਂ ਬ੍ਰੇਕਿੰਗ ਨਿਊਜ਼ ਦੇਵੋ ਕਿ ਤੁਸੀਂ ਜੋ ਸੇਂਟ ਪੀਟਰਸ ਦੇ ਵਿੱਚ ਆਪਣਾ ਗੁਰੂ ਘਰ ਖੁੱਲ੍ਹ ਰਿਹਾ, ਉਹਦੇ ਬਾਰੇ ਥੋੜ੍ਹਾ ਬਹੁਤਾ ਦੱਸੋ। ਫਸਟ ਆਫ ਆਲ ਮੁਬਾਰਕਬਾਦ ਸਭ ਨੂੰ, ਪੂਰੀ ਸੰਗਤ ਨੂੰ, ਪੂਰੇ ਵਰਲਡ ਓਵਰ ਜਿੰਨੇ ਵੀ ਲੋਕ ਜੁੜੇ ਨੇ ਜਾਂ ਜੁੜਦੇ ਨੇ, ਇਹ ਸਭ ਵਾਸਤੇ ਇੱਕ ਬਹੁਤ ਵੱਡਾ ਇੱਕ ਮੈਸੇਜ ਹੈਗਾ। ਮੇਰੇ ਵਾਸਤੇ ਇੱਕ ਇੰਪੋਰਟੈਂਟ ਗੱਲ, ਬਹੁਤ ਇੰਪੋਰਟੈਂਟ ਹੈ, ਦੱਸਣਾ ਜ਼ਰੂਰੀ ਹੈ ਕਿ ਸੇਂਟ ਪੀਟਰਸਬਰਗ ਦੇ ਅੰਦਰ ਜਿਹੜਾ ਗੁਰੂ ਘਰ ਜਿਹੜਾ ਅਪਰੂਵਲ ਹੋਇਆ, ਇਟਸ ਅ ਲੀਗਲ ਐਂਟੀਟੀ backed by the government, but aware that probably I am responsible for anything because ਮੇਰਾ ਕੰਮ ਹੈ ਸੇਵਾਦਾਰ ਦੇ ਤੌਰ ਤੇ ਇੱਕ ਇਨੀਸ਼ੀਏਟਿਵ ਲੈਣਾ। ਬਾਕੀ ਤੇ ਪੂਰੀ ਸੰਗਤ, ਪੂਰਾ ਸਭੂ ਸਮਾਜ ਜਿਹੜਾ ਹੈਗਾ ਨਾਲ ਖੜਾ ਹੈ। ਇਟ ਇਜ਼ ਫॉर everybody, not for me. So it is a breaking news for a simple reason ਕਿ ਉਹਨੇ ਜਿਸ ਤਰੀਕੇ ਦੇ ਹਾਲਾਤ ਜੋ ਚੱਲਦੇ ਨੇ ਜਾਂ ਜੋ ਅਸੀਂ ਸੁਣਦੇ ਹਾਂ, ਉਹਦੇ ਅੰਦਰ ਕੋਈ ਚੰਗੀ ਨਿਊਜ਼ ਜਦੋਂ ਆਉਂਦੀ ਹੈ ਤੇ ਬਹੁਤ ਵਧੀਆ ਲੱਗਦਾ ਹੈ। ਮੇਰਾ ਇੱਕ ਇਨੀਸ਼ੀਏਟਿਵ ਜਿਹੜਾ ਸਟਾਰਟਿੰਗ ਪੁਆਇੰਟ ਉੱਤੇ ਹੈਗਾ ਸੀ ਕਿ ਇੱਕ ਵਾਰੀ acceptance ਬਹੁਤ important ਹੈ। acceptance needs for acknowledgement of what you are, who you are. So appearances and everything else ਜਦੋਂ ਅਸੀਂ ਦੇਖਦੇ ਹਾਂ ਤੇ ਉਹਦੇ ਕਰਕੇ ਕਾਫੀ ਵਾਰੀ eyebrows raise ਹੁੰਦੀਆਂ। As a Sikh, it was my responsibility for this to be probably highlighted, and I thank Baba Ji Almighty and everybody who has been supporting me on this one, that the government and the ministers, everybody came to have this initiated. We have the premises ready. ਭਾਈ ਸਾਹਿਬ ਜੀ ਗਏ, ਅਸੀਂ ਪੂਰੇ ਫਾਈਨਲ ਉਹਦੀ ਇੱਕ ਰੇਕੀ ਹੋ ਗਈ, ਸਾਰੀ ਚੀਜ਼ਾਂ ਜਿਹੜੀ ਉੱਥੇ ਜ਼ਰੂਰਤ ਹੈ ਸਾਰਾ ਲਿੰਕ ਅਪ ਹੋਣ ਤੋਂ ਬਾਅਦ ਹੁਣ ਅਸੀਂ ਸ਼ੁਕਰਾਨਾ ਅਦਾ ਕਰਕੇ ਪਹਿਲੀ ਅਰਦਾਸ ਵੀ ਕਰਕੇ ਆਏ ਹਾਂ। ਤੁਹਾਡੇ ਕਦੋਂ ਕੁ ਪਲਾਨ ਹੈਗਾ ਆਪਣੀ ਓਪਨਿੰਗ ਦਾ? ਕੋਈ ਰਫਲੀ ਟਾਈਮ ਦੇ ਸਕਦੇ ਹੋ? ਜੀ ਜ਼ਰੂਰ। We have gotten ourselves ki mid of September, roughly around 15th of September is the time that we are planning to have this open to Sangat. ਜਿਵੇਂ ਇੱਕ ਗੁਰੂ ਘਰ ਦੀ ਮਰਿਆਦਾ ਦੇ ਤੌਰ ਤੇ ਲੰਗਰ ਘਰ ਤੇ ਉੱਥੇ ਰਹਿਣ ਵਾਸਤੇ ਕੁਝ ਲੋਕਾਂ ਦੀ ਜਗ੍ਹਾ ਤੇ ਗੁਰੂ ਘਰ ਦੀ ਪੂਰੀ ਸੇਵਾ, ਉਹ ਸਭ ਉਸੇ ਮਰਿਆਦਾ ਦੇ ਹਿਸਾਬ ਨਾਲ ਹੋਏਗਾ ਜਿਵੇਂ ਤੁਸੀਂ ਕਿੱਥੇ ਵੀ ਪਾਉਂਦੇ ਹੋ। ਮੈਂ ਦੱਸ ਦਿੰਦਾ ਮੈਂ ਸਾਰੀ ਸੰਗਤ ਨੂੰ, ਜਿੱਥੇ ਵੀ ਤੁਸੀਂ ਬੈਠੇ ਮੇਰਾ ਪ੍ਰੋਗਰਾਮ ਦੇਖਦੇ ਹੋ, ਅਕਾਲ ਚੈਨਲ ਐਕਸਕਲੂਸਿਵ ਸਾਨੂੰ ਹਰਮੀਕ ਸਿੰਘ ਨੇ ਇਨਵਾਈਟ ਕੀਤਾ। ਜਦੋਂ ਓਪਨਿੰਗ ਹੋ ਗਈ ਅਸੀਂ ਜਾ ਰਹੇ ਹਾਂ ਸੇਂਟ ਪੀਟਰਸ, ਉੱਥੋਂ ਸਾਰੀ ਕਵਰੇਜ ਕਰਾਂਗੇ। ਬਾਕੀ ਅਗਰ ਕੋਈ ਵੀ ਸੰਗਤ ਤੁਸੀਂ UK ਤੋਂ ਕਿਤੋਂ ਜੁੜਨਾ ਚਾਹੁੰਦੇ ਹੋ, ਪਲੀਜ਼ ਤੁਸੀਂ ਜਾ ਸਕਦੇ ਹੋ। ਅਸੀਂ ਜਿੱਦਾਂ ਵੀ ਤੁਹਾਡੀ ਮਦਦ ਹੋ ਸਕਦੀ ਕਰਾਂਗੇ। ਅਸੀਂ ਖੁਦ ਟ੍ਰਿਪ ਅਰੇਂਜ ਨਹੀਂ ਕਰ ਰਹੇ, ਪਰ ਤੁਹਾਨੂੰ ਗਾਈਡ ਕਰਾਂਗੇ। ਤੁਹਾਨੂੰ ਕੋਈ ਜਗ੍ਹਾ ਲੱਭਣੀ ਹੋਏਗੀ, ਰਹਿਣਾ ਹੋਏਗਾ, ਉੱਦਾਂ ਦਾ ਇੰਤਜ਼ਾਮ ਤੁਹਾਡੇ ਲਈ ਮਦਦ ਹੋਏਗੀ। ਅਤੇ ਆਪਾਂ ਨੂੰ ਜੋਰਾ ਸ਼ੋਰਾ 'ਚ ਜਿੱਥੇ ਵੀ ਤੁਸੀਂ ਬੈਠੇ ਹੋ, ਇਹ ਜਿਹੜਾ ਹੁਣ ਗੁਰੂ ਘਰ ਖੁੱਲ੍ਹ ਰਿਹਾ ਸੇਂਟ ਪੀਟਰਸ ਦੇ ਵਿੱਚ, ਇਹ ਹਿਸਟਰੀ ਦੇ ਵਿੱਚ ਚਲੇ ਜਾਣਾ ਹੈ। ਇਹਨਾਂ ਦਾ ਨਾਮ ਸਾਲਾਂ ਤੋਂ ਸਾਲ ਤੱਕ ਆਏਗਾ ਕਿ ਦੇਖੋ
ਹਰਮੀਕ ਜੀ, ਪਹਿਲਾਂ ਮੇਰੇ ਦਿਮਾਗ 'ਚ ਬੜੀ ਗੱਲ ਆਉਂਦੀ ਹੈ ਕਿ ਤੁਹਾਡਾ ਇੰਨਾ ਵੱਡਾ ਬਿਜ਼ਨਸ ਹੈ, ਤੁਸੀਂ ਉਹਨੂੰ ਸੰਭਾਲਦੇ ਹੋ। ਇੱਕ ਤਾਂ ਪੱਕੀ ਗੱਲ ਹੈਗੀ ਹੈ, ਜਿਹੜੀ ਮਹਾਰਾਜ ਦੀ ਜਦ ਤੱਕ ਮਿਹਰ ਨਹੀਂ ਹੁੰਦੀ ਉਦੋਂ ਤੱਕ ਬੰਦਾ ਕੁਝ ਨਹੀਂ ਕਰ ਸਕਦਾ। ਮੈਨੂੰ ਲੱਗਦਾ ਤੁਹਾਡੇ 'ਤੇ ਕਾਫੀ ਮਿਹਰ ਹੈਗੀ, ਜਿਹੜਾ ਤੁਸੀਂ ਆਪਣੇ ਬਿਜ਼ਨਸ 'ਤੇ ਵੀ ਕੌਂਸਨਟਰੇਟ ਕਰਦੇ ਹੋ ਔਰ ਤੁਸੀਂ ਆਪਣੀ ਕਮਿਊਨਿਟੀ ਦਾ ਨਾਮ ਹੀ ਰੋਸ਼ਨ ਕਰ ਰਹੇ ਹੋ। ਆਪਣੇ ਆਪਣੇ ਦੇਖਣ ਦਾ ਨਜ਼ਰੀਆ ਹੈ, ਬਿਜ਼ਨਸ ਕਮਿਊਨਿਟੀ ਐਵਰੀਥਿੰਗ ਇਟ ਓਨਲੀ ਕਮਸ ਜਦੋਂ ਤੁਹਾਡੀ ਰਿਸਪੌਂਸਿਬਿਲਿਟੀ ਤੁਹਾਨੂੰ ਪਤਾ ਹੁੰਦੀ ਹੈ ਕਿ ਯੂ ਹੈਵ ਅ ਰੀਜ਼ਨ। ਸੋ ਆਈ ਫਰਮਲੀ ਬਿਲੀਵ ਕਿ ਆਈ ਐਮ ਇਨ ਸਿੰਕ ਵਿਦ ਕਿ ਇਫ ਆਈ ਐਮ ਹੇਅਰ ਐਂਡ ਇਫ ਆਈ ਗੈਟ ਅ ਪੋਜੀਸ਼ਨ ਵੇਅਰ ਪ੍ਰੋਬਬਲੀ ਆਈ ਨੀਡ ਟੂ ਹੈਵ ਅ ਵਿਲ ਐਜ਼ ਵੈਲ। ਤੇ ਅੱਜ ਜੋ ਵੀ ਮੁਕਾਮ ਅਗਰ ਅਸੀਂ ਕੋਈ ਕਰਦੇ ਹਾਂ, ਦੇयर इज नो ਸਟ੍ਰੇਟ ਲਾਈਨ। ਕੋਈ ਇਹੋ ਜਿਹੀ ਕੋਈ ਚੀਜ਼ ਜ਼ਿੰਦਗੀ ਦੇ ਅੰਦਰ ਹਰ ਕਿਸੇ ਦੀ ਪ੍ਰੋਬਲਮਸ ਦੇ ਤਰੀਕੇ ਨਾਲ ਸਾਡੇ ਨਾਲ ਵੀ ਲਾਈਕ ਐਵਰੀਬਡੀ ਗੈਟਸ ਦੈਟ, ਇਟਸ ਹਾਊ ਯੂ ਅਡੈਪਟ ਇਟ, ਇਟਸ ਹਾਊ ਯੂ ਐਕਚੁਅਲੀ ਜਸਟ ਵਰਕ ਅਰਾਊਂਡ ਇਟ। ਸੋ ਮੈਂ ਅੱਜ ਬਹੁਤ ਆਰਾਮ ਨਾਲ ਇਹ ਗੱਲ ਦੱਸ ਸਕਦਾ ਕਿ ਆਈ ਐਮ ਨਾਟ ਸਮਵਨ ਹੂ ਫੋਲੋਜ਼ ਐਂਡ ਚੇਜ਼ਸ ਪ੍ਰੋਬਲਮਸ, ਆਈ ਲੁੱਕ ਆਊਟ ਫॉर ਸੋਲੂਸ਼ਨਸ, ਦੈਟਸ ਦੀ ਓਨਲੀ ਥਿੰਗ। ਪਰ ਹਰਮੀਕ ਜੀ, ਇੱਕ ਬੜੀ ਵੱਡੀ ਗੱਲ ਹੈ, ਦੇਖੋ ਕਈ ਦਫਾ ਇੱਦਾਂ ਦੀ ਚੀਜ਼ਾਂ ਮੈਂ ਬੜੀ ਸੀਰੀਅਸ, ਬੜੀ ਦਿਲ ਦੇ ਨਾਲ ਸੁਣਦਾ, ਦਿਮਾਗ ਨਾਲ ਸੁਣਦਾ ਇਹਨਾਂ ਨੂੰ। ਬੰਦੇ ਦੇ ਕਈ ਦਫਾ ਆਈਡੀਆ ਹੁੰਦਾ, ਦਿਮਾਗ 'ਚ ਹੀ ਰਹਿ ਜਾਂਦਾ, ਤੁਸੀਂ ਉਹਨੂੰ ਬਾਹਰ ਨਹੀਂ ਲਿਆ ਕੇ ਐਕਸੀਕਿਊਟ ਨਹੀਂ ਕਰ ਸਕਦੇ। ਇਹ ਤੁਹਾਡੇ ਮਾਈਂਡ 'ਚ ਕਦੋਂ ਇੱਦਾਂ ਦਿਮਾਗ 'ਚ ਆਇਆ ਕਿ ਇਸ ਰਸਤੇ ਤੁਸੀਂ ਚੱਲੇ ਹੋ ਔਰ ਪੱਕੀ, ਜਿੱਦਾਂ ਮੈਂ ਕਿਹਾ ਕਿ ਹਟਿਆ, ਰੱਬ ਦੀ ਮਿਹਰ ਹੋਈ ਹੈ, ਇਟਸ ਅ ਵੰਡਰਫੁਲ ਚੀਜ਼ ਜੋ ਤੁਸੀਂ ਕਰ ਰਹੇ ਹੋ, ਕਮਿਊਨਿਟੀ ਲਈ ਕਰ ਰਹੇ ਹੋ। ਅਤੇ ਇਹ ਕਿਸ ਤਰ੍ਹਾਂ ਤੁਹਾਡੀ ਸ਼ੁਰੂਆਤ ਕਿੱਦਾਂ ਹੋਈ ਇਸ ਚੀਜ਼ ਦੀ? ਇਸ ਬਾਰੇ ਮੈਂ ਪਹਿਲੇ ਵੀ ਆਈ ਹੈਡ ਪੁੱਟ ਇਟ ਅਕ੍ਰੋਸ ਕਿ ਜਦੋਂ ਮੈਂ ਆਪਣੀ ਅਪੀਅਰੈਂਸ ਕਰਕੇ ਮੈਨੂੰ ਇੱਕ ਅਲੱਗ ਤਰੀਕੇ ਦਾ ਟ੍ਰੀਟਮੈਂਟ ਮਿਲਿਆ ਤੇ ਉਸ ਸਮੇਂ ਇਸ ਬਾਰੇ ਬਹੁਤ ਇੱਕ ਤਰੀਕੇ ਨਾਲ ਰਿਸਪੌਂਸਿਬਲ ਫੀਲ ਕੀਤਾ ਮੈਂ ਕਿ ਅੱਜ ਅਗਰ ਨੌਲੇਜ ਨਹੀਂ ਹੈ, ਕਿਸੇ ਦੀ ਗਲਤੀ ਨਹੀਂ ਹੈ, ਬਟ ਅਗਰ ਨੌਲੇਜ ਨਹੀਂ ਹੈ, if people don't know who we are, or people do not actually get to understand what our culture is all about, what Sikhism is all about, ਕਿੱਦਾਂ ਦੇ ਅਸੀਂ ਸੇਵਾ ਕਰਦੇ ਹਾਂ, ਕਿੱਦਾਂ ਸਾਡਾ ਇੱਕ ਜਿਹੜਾ ਮਕਸਦ ਹੈ, bottom line, ਸਾਡਾ ਟੈਗਲਾਈਨ ਹੀ ਸਰਬੱਤ ਦਾ ਭਲਾ ਹੈ। How are we actually not known is for the fact because there's no one is educated on that. ਤੇ ਇੱਕ I used to probably just have that conversation. People were very intrigued ਜਦੋਂ ਮੈਂ ਰਸ਼ੀਆ ਜਾਂਦਾ ਸੀ, ਸੈਂਟ ਪੀਟਰਸਬਰਗ ਦੇ ਅੰਦਰ ਮੈਂ ਜੇ ਦੇਖਾਂ ਤੇ ਮੈਂ ਇੱਕ ਕੱਲੀ ਹੀ ਟਰਬਨ ਨਜ਼ਰ ਆਈ ਮੈਨੂੰ ਜਦੋਂ ਮੈਂ ਜਾਂਦਾ, ਤੇ ਲਾਈਕ I have been like with people all around from the ministerial level, from the people who are representing the government. Looking at what I brought on the table is the reason that probably they were intrigued. Who are Sikhs and what is that probably we bring on the table? Then with the work that I did, they were appreciative and very respectful towards what I do. I have been on the platform. मैं हुने वापस आया जी उत्थों ते St. Petersburg International Economic Forum where President Putin also was a keynote speaker, and this is the third year that I was given an opportunity to be speaking in front of the audience and the media. And I can assure you, they have gotten that kind of understanding towards Sikhs, and they have respected me to another level. Last year, they had bestowed the honorary doctorate for me on the work that probably I have put together for the new generation, and to have the mentorship program being initiated. ਤੇ ਜਦ ਮੈਨੂੰ ਇਹ opportunity ਲੱਭੀ ਤੇ ਮੈਂ ਉਹਨਾਂ ਨੂੰ ਇਸ ਚੀਜ਼ ਬਾਰੇ request ਕੀਤੀ, because it's a cultural thing, but then again, it is very important that we have an institution where people can know about Sikhs. And it took a little while longer because they are having a lot of ਜਿਵੇਂ ਕਹਿੰਦੇ ਉਹਨਾਂ ਦੀ ਆਪਣੀ policies ਹੈਗੀਆਂ, ਤੇ it was not easy. But looking at for last 3 years hard work, I got the approval and I got the legal entity to be formed as a Sikh temple, which is an association now. Indian consulate in St. Petersburg helped us a lot on that one. We created that with the diaspora and the Indian audience that is there. So we created that. Now it is going to go into a bigger version because ek saal di audit hoegi, us to baad government is going to give us a major big land, which is going to be also highlighted by the government that Sikhs and Indians in a way are welcome towards this initiative. That is a goodwill gesture towards us. ਹਰਮੀਕ, ਇਹ ਚੀਜ਼ਾਂ ਜਿਹੜੀਆਂ ਨਾ, ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ, ਦੇ ਸੱਚ ਆਈ ਡੋਨਟ ਨੋ ਹਾਊ ਟੂ ਸੇ, ਜਿੱਦਾਂ ਹੁਣ ਤੁਸੀਂ ਬਿਜ਼ਨਸ ਬੜਾ ਭਾਰੀ ਬਿਜ਼ਨਸ ਹੈ, ਤੁਸੀਂ ਘਰ ਆਉਂਦੇ ਹੋ ਥੱਕੇ ਹਾਰੇ ਹੋ, ਤੁਸੀਂ ਬੈਠ ਜਾਂਦੇ ਹੋ, ਯੂ ਟਰਾਈਂਗ ਟੂ ਸਵਿਚ ਆਫ ਕਿਉਂਕਿ ਬਿਜ਼ਨਸ ਬਾਰੇ ਸੋਚਦੇ ਹੋ। ਬਾਕੀ ਜਦੋਂ ਆਪਾਂ ਕੋਸਟ ਆਫ ਲਿਵਿੰਗ ਦੀ ਗੱਲ ਕਰਾਂਗੇ, ਸਭ ਦੁਨੀਆ 'ਚ ਇਫੈਕਟ ਹੋਈ ਹੈ, ਉਹਦੇ ਬਾਰੇ ਮੈਂ ਥੋੜ੍ਹਾ ਟੱਚ ਡਾਊਨ ਕਰਾਂਗਾ ਕਿ ਯੂ 'ਚ ਕੀ ਫਰਕ ਪਿਆ ਹੈ। ਉਹਦੇ ਬਾਵਜੂਦ ਤੁਸੀਂ ਇੱਕ ਇੱਦਾਂ ਦੀ ਚੀਜ਼ ਤੁਹਾਡੇ ਦਿਮਾਗ 'ਚ ਆਈ ਕਿ ਤੁਸੀਂ ਇਹ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਸੇਂਟ ਪੀਟਰਸ ਤੁਸੀਂ ਜਗ੍ਹਾ ਤੁਹਾਡੇ ਦਿਮਾਗ 'ਚ ਆਈ, ਇਹ ਤੁਸੀਂ ਕਿੱਦਾਂ ਫੀਲ ਕਰਦੇ ਹੋ? ਤੁਹਾਨੂੰ ਰੱਬ ਰਸਤਾ ਦਿਖਾਈ ਜਾ ਰਿਹਾ? ਅਗਰ ਤੁਸੀਂ ਮੋਟੀਵੇਟ ਹੋਏ ਹੋ, ਤੁਸੀਂ ਆਪਣਾ ਦਿਲ ਨਾਲ ਕਰ ਪਏ ਹੋ, ਤੁਹਾਡੀ ਸ਼ਰਧਾ ਹੈਗੀ ਕਰਨ ਦੀ, ਉਹ ਰੱਬ ਤੁਹਾਨੂੰ ਰਸਤਾ ਦਿਖਾ ਰਿਹਾ? ਪਾਲ ਜੀ, ਇਹ ਮੈਨੂੰ ਲੱਗਦਾ ਕਿ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਜਦੋਂ ਤੁਸੀਂ ਕਿਸੇ ਇੱਕ ਪੋਜੀਸ਼ਨ ਉੱਤੇ ਹੁੰਦੇ ਹੋਏ, ਯੂ ਕੈਨ ਮੇਕ ਅ ਡਿਫਰੈਂਸ, ਐਂਡ ਇਫ ਯੂ ਡੂ ਨਾਟ ਹੈਵ ਦ ਵਿਲ ਟੂ ਡੂ ਦੈਟ,
ਤੇ you wasted an opportunity. If I gotten myself onto a point where I think it was an initiative that ਕਿ ਮੇਰੇ ਕੋਲ ਇੱਕ opportunity ਹੈਗੀ ਸੀ, ਮੈਂ ਗੱਲ ਕਰ ਸਕਦਾ ਆਪਣੀ ਕੌਮ ਬਾਰੇ, ਆਪਣੀ ਦਸਤਾਰ ਬਾਰੇ, ਸ਼ਾਇਦ ਇਸ ਬਾਰੇ ਮੈਂ ਆਪਣੇ ਆਪ ਨੂੰ ਰਿਪੀਟ ਕਰਾਂਗਾ, ਬਟ ਲੇਕਿਨ ਦਸਤਾਰ ਜਿਹੜੀ ਹੈ ਉਹ ਇੱਕ ਮੇਰੀ ਇੱਕ ਆਇਡੈਂਟੀਟੀ ਨਹੀਂ ਹੈ। ਮੈਨੂੰ ਆਇਡੈਂਟੀਟੀ ਲੱਭੀ ਹੈ, ਜਿਸ ਕਰਕੇ ਅੱਜ ਅਗਰ ਇੱਜ਼ਤ ਹੁੰਦੀ ਤਾਂ ਦਸਤਾਰ ਦੀ ਹੁੰਦੀ, ਮੇਰੀ ਨਹੀਂ ਹੁੰਦੀ। ਤੇ ਅਗਰ ਇਹ ਚੀਜ਼ ਸਾਡੇ ਬਜ਼ੁਰਗਾਂ ਨੇ ਜਾਂ ਸਾਡੀ ਕੌਮ ਨੇ ਇੱਕ ਹਾਸਿਲ ਕੀਤਾ ਹੈ, ਤੇ ਅੱਜ ਉਹ ਬੇਟਨ ਅਗਰ ਮੈਨੂੰ ਪਾਸ ਕੀਤਾ ਗਿਆ ਤੇ ਮੇਰੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਮੈਂ ਕੋਸ਼ਿਸ਼ ਕਰਾਂ ਕਿ ਦਸਤਾਰ ਦੀ ਰਿਸਪੈਕਟ ਹੋਏ, ਦਸਤਾਰ ਐਕਸੈਪਟੇਬਲ ਹੋਏ। ਅੱਜ ਮੈਂ ਰਵਾਂ ਨਾ ਰਵਾਂ, ਦਸਤਾਰ ਤੇ ਰਹੇਗੀ। ਤੇ ਅਗਰ ਮੇਰੇ ਵਰਗੇ ਜਿੰਨੇ ਵੀ ਵੀਰ, ਜਿੰਨੇ ਵੀ ਲੋਕ ਅਗਰ ਪੂਰੀ ਦੁਨੀਆ ਦੇ ਅੰਦਰ ਜਿਵੇਂ ਫੈਲੇ ਹੋਏ ਆ, ਅਸੀਂ ਇਹ ਸੋਚੀਏ ਆਪਣੇ ਤਰੀਕੇ ਨਾਲ ਕਿ ਇਹ ਕੰਟਰੀਬਿਊਸ਼ਨ ਜ਼ਰੂਰੀ ਹੈ। ਵਰਨਾ ਟੁਡੇ ਅੱਜ ਕੌਮ ਦੇ ਅੱਗੇ ਰਿਪਰੈਜ਼ੈਂਟੇਸ਼ਨ ਕਰਨ ਵਾਸਤੇ ਸਾਡੇ ਕੋਲ ਹਰ ਕੋਈ ਇੱਕ ਲੀਡਰਸ਼ਿਪ ਬਾਰੇ ਦੇਖਦਾ ਹੈ, ਲੇਕਿਨ ਸੇਵਾਦਾਰ ਬਹੁਤ ਘੱਟ ਰਹਿ ਗਏ। ਤੇ ਆਈ ਥਿੰਕ ਦੈਟ ਪ੍ਰੋਬਬਲੀ ਅਗਰ ਮੈਨੂੰ ਕਦੀ ਇਹ ਨਹੀਂ, ਇਸ ਤੋਂ ਬਾਅਦ ਵੀ ਕਦੀ ਵੀ ਕੋਈ ਓਪਰਚੁਨਿਟੀ ਮਿਲੇਗੀ, ਆਈ ਵਿਲ ਮੇਕ ਸ਼ੋਰ ਦੈਟ ਪ੍ਰੋਬਬਲੀ ਦਸਤਾਰ ਇਜ਼ ਰਿਸਪੈਕਟਡ ਐਂਡ ਇਜ਼ ਰਿਪਰੈਜ਼ੈਂਟਡ ਵੈਲ ਐਜ਼ ਅ ਸੇਵਾਦਾਰ। ਤੁਸੀਂ ਬੜੀ ਕਮਾਲ ਦੀ ਗੱਲ ਕੀਤੀ ਹੈ। ਤੁਸੀਂ ਗੱਲ ਕਰ ਰਹੇ ਹੋ ਤਾਂ ਮੈਂ ਹਮੇਸ਼ਾ ਕਹਿੰਦਾ, ਜਦੋਂ ਤੁਸੀਂ ਗੱਲਾਂ ਤੁਹਾਡੇ ਜਵਾਬ ਹੁੰਦੇ ਨੇ, ਮੈਨੂੰ ਹੋਰ ਸਵਾਲ ਆ ਜਾਂਦੇ ਨੇ। ਦਸਤਾਰ ਦੀ ਗੱਲ ਕੀਤੀ, ਦੇਖੋ ਜਦੋਂ ਅਕਾਲ ਚੈਨਲ ਦੇ ਮੈਨੂੰ ਅਤੇ ਮੇਰਾ ਸੁਖਦੇਵ ਸਿੰਘ ਸਾਨੂੰ ਚਾਂਸ ਲੱਗਿਆ ਸੀ ਯੂਕਰੇਨ ਜਾਣ ਦਾ, ਬੜਾ ਵੱਡਾ ਮੌਕਾ ਸੀਗਾ। ਕਈ ਲੋਕ ਤਾਂ ਜਾਣਗੇ ਵੀ ਨਹੀਂ, ਬੜਾ ਕੁਝ ਸੋਚਦੇ ਨੇ ਕਿ ਉੱਥੇ ਵਾਰ ਲੱਗੀ ਹੈ। ਉੱਥੇ ਇੰਨਾ ਨਾਮ ਰੌਸ਼ਨ ਹੋਇਆ, ਉਹ ਮੇਰਾ ਨਹੀਂ ਹੋਇਆ, ਦਸਤਾਰ ਦਾ ਹੋਇਆ। ਆਈ ਫੈਲਟ ਸੋ ਪ੍ਰਾਊਡ ਕਿ ਕੱਲ੍ਹ ਮੈਂ ਨਹੀਂ, ਕੋਈ ਵੀ ਸਿੱਖ ਜਾਏਗਾ ਨਾ ਤੇ ਉਹਨੂੰ ਦਸਤਾਰ ਦੇ ਕੇ ਉਹਨੂੰ ਨਾ ਬੇਸ਼ੁਮਾਰ ਰਿਸਪੈਕਟ ਮਿਲ ਗਈ ਉਹਨੂੰ। ਉਹਦੇ 'ਚ ਮੈਨੂੰ ਅੰਦਰੂਨੀ ਬੜੀ ਖੁਸ਼ੀ ਹੋਈ ਹੈ। ਔਰ ਉਹੀ ਉਹ ਕੰਮ ਜੋ ਤੁਸੀਂ ਹੁਣੀ ਜਵਾਬ ਦੇ ਕੇ ਹਟੇ ਹੋ, ਐਂਡ ਕੁਛ ਨਾ ਕੁਛ ਸਾਡੀ ਸੋਚ ਮਿਲਦੀ ਹੈ। ਪਰ ਜੋ ਤੁਸੀਂ ਕੰਮ ਕਰੇ ਬੜੇ ਉੱਚੇ ਪੱਧਰ 'ਤੇ ਕਰਦੇ ਹੋ, ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਉਹ ਗੱਲ ਦੀ। ਥੈਂਕ ਯੂ ਸੋ ਮਚ। ਮੈਨੂੰ ਲੱਗਦਾ ਕਿ ਇਹ ਸਾਡੀ ਸਭ ਦਾ ਇੱਕ ਜੁਆਇੰਟ ਰਿਸਪੌਂਸਿਬਿਲਿਟੀ ਹੈਗੀ ਹੈ। ਅੱਜ ਸਾਡੀ ਵਰਲਡ ਓਵਰ ਅਸੀਂ ਪਹਿਚਾਨੇ ਜਾਂਦੇ ਹਾਂ, ਵਰਲਡ ਓਵਰ ਸਾਡੇ ਕੋਲ ਰਿਸਪੌਂਸਿਬਿਲਿਟੀ ਹੈ ਕਿ ਵੀ ਰਿਪਰੈਜ਼ੈਂਟ ਦ ਕੌਮ ਪ੍ਰੋਪਰਲੀ, ਦ ਦਸਤਾਰ ਪ੍ਰੋਪਰਲੀ। ਅੱਜ ਅਗਰ ਕੋਈ ਚੀਜ਼, ਆਈ ਥਿੰਕ ਆਈਵ read this quote a lot of times, ਜੋ ਅੱਜ ਅਸੀਂ ਬੀਜ ਬੋਨੇ ਆ, ਸਾਨੂੰ ਪਤਾ this is not going to be something for us, but it's for the generation that will probably reap the fruits later on. That's vision, and that's, I think, is called selfless seva. ਤੇ ਅੱਜ ਅਸੀਂ ਜੋ ਕਰ ਰਹੇ ਹਾਂ ਅੱਗੇ ਦੀ ਕੌਮ ਵਾਸਤੇ ਕਰ ਰਹੇ ਹਾਂ। It's very important that probably we represent and we give them the baton that probably ਅੱਜ ਦਸਤਾਰ represented ਹੈ, accepted ਹੈ। ਅੱਜ ਬਹੁਤ ਕਾਫੀ ਕੰਟਰੀਜ਼ ਅੰਦਰ ਇਹ ਚੀਜ਼ ਦੇ ਬਾਰੇ ਦੇਖਿਆ ਮੈਂ ਹੁਣੇ ਰਸ਼ੀਆ ਤੋਂ ਵਾਪਸ ਆਉਂਦਾ, ਮੈਂ ਉਹ ਸਾਊਦੀ ਅਸੀਂ ਕੰਪਨੀ ਖੋਲੀ ਸਾਊਦੀ ਅਰੇਬੀਆ ਦੇ ਅੰਦਰ। ਲਾਈਕ ਲਿਟਰਲੀ ਮੈਂ ਉੱਥੇ ਜਾਂਦਾ ਤੇ ਅੱਜ ਕੱਲ੍ਹ ਉਹਨਾਂ ਦੇ ਜਿਹੜੇ ਲੋਕਲ ਹੈਗੇ ਨੇ, ਉਹਨਾਂ ਨੂੰ ਵੀ ਦਸਤਾਰ ਬਾਰੇ ਪਤਾ ਲੱਗ ਗਿਆ ਤੇ ਉਹ ਕਈ ਲੋਕਾਂ ਨੇ ਸਤਿ ਸ਼੍ਰੀ ਅਕਾਲ ਵੀ ਬੁਲਾਇਆ ਮੈਂ। ਤੇ ਜਦੋਂ ਅਸੀਂ ਜਾਂਦੇ ਹਾਂ ਵਿਚ ਇਜ਼ ਦ ਸਿਕਿਉਰਿਟੀ ਚੈੱਕ, ਉੱਥੇ ਸਾਡੇ ਕੋਲ ਜਿਹੜੀ ਸਲਾਈ ਹੁੰਦੀ ਹੈ, ਦ ਕਾਈਂਡ ਆਫ ਇਟ ਇਜ਼ ਕੰਸੀਡਰਡ ਐਜ਼ ਅ ਸ਼ਾਰਪ ਟੂਲ, ਉਹ ਅਲਾਉ ਨਹੀਂ ਕਰਦੇ। ਲੇਕਿਨ ਮੈਂ ਸਾਊਦੀ ਅਰੇਬੀਆ ਦੇ ਅੰਦਰ ਵੀ ਅਲਾਉ ਕਰਨਾ ਸ਼ੁਰੂ ਕਰਤਾ, ਬਿਕਾਜ਼ ਵੈਨ ਆਈ ਪੁੱਟ ਇਟ ਓਵਰ ਦੇਅਰ ਇਨ ਸਿਕਿਉਰਿਟੀ ਦੇ ਸੇ ਨੋ ਸਰਦਾਰ, no problem. So this is something that probably I think ਅਗਰ ਤੁਹਾਡੀ ਨੌਲੇਜ ਹੋਏਗੀ, ਤੁਹਾਡੇ ਬਾਰੇ ਲੋਕ ਜਾਣਨਗੇ, ਤੇ ਤੁਹਾਨੂੰ ਕਦੀ ਵੀ ਇਸ ਚੀਜ਼ ਬਾਰੇ ਐਕਸੈਪਟੈਂਸ ਤੋਂ ਬਾਅਦ ਮਿਊਚੁਅਲ ਰਿਸਪੈਕਟ ਮਿਲੇਗੀ। This is a very important chapter in our lives, and I cannot harp about it. World is going through a lot of turmoil, and this is a time that we all need to understand that by standing together, by united and being the kind of calm that we are, we can actually make a difference in the world right now. ਹਰਮੀਕ ਜੀ, ਜਦੋਂ ਕੋਈ ਆਪਣੀ ਸੰਗਤ ਕਿਸੇ ਇੱਕ ਬੰਦੇ ਦੀ ਮਦਦ ਕਰਦੀ ਹੈ, ਉਹ ਬੜਾ ਆਸਾਨ ਹੁੰਦਾ ਹੈ, ਕਿਉਂਕਿ ਤੁਸੀਂ ਸਾਰੀ ਸੰਗਤ ਇਕੱਠੀ ਹੋ ਕੇ ਮਦਦ ਕਰਦੇ ਹੋ, ਕਿਸੇ ਵੀ ਤਰੀਕੇ ਦੀ ਹੋਵੇ, ਕੋਈ ਫਾਈਨੈਂਸ਼ੀਅਲ ਹੋਵੇ, ਕੋਈ ਬਿਮਾਰੀ ਹੋਵੇ, ਕਿਤੇ ਕੁਛ ਵੀ ਕਿਸੇ ਤਰ੍ਹਾਂ ਦਾ ਅੱਛਾ ਪੈੜਾ ਦੁਨੀਆ 'ਚ ਹੁੰਦਾ, ਅਸੀਂ ਅਕਾਲ ਚੈਨਲ ਹਮੇਸ਼ਾ ਜਾ ਕੇ ਕਰਦੇ ਹਾਂ। ਹੁਣ ਜੋ ਤੁਸੀਂ ਕੰਮ ਕੀਤਾ ਨਾ, ਇੱਕ ਪਹਿਲੀ ਗੱਲ ਤਾਂ ਤੁਸੀਂ ਹਿਸਟਰੀ ਬਣਾਈ ਹੈ ਇੱਕ ਸੇਂਟ ਪੀਟਰਸ ਗੁਰੂ ਘਰ ਖੋਲ੍ਹ ਕੇ। ਔਰ ਤੁਸੀਂ ਆਪਣਾ ਨਾਮ ਨਹੀਂ, ਆਪਣੀ ਫੈਮਿਲੀ ਦਾ ਨਹੀਂ, ਤੁਸੀਂ ਕਮਿਊਨਿਟੀ ਦਾ ਨਾਮ ਕੀਤਾ ਮਸ਼ਹੂਰ। ਉਹਦੇ ਨਾਲ ਦੇ ਨਾਲ ਹਰਮੀਕ ਜੀ, ਇੱਕ ਬੜੀ ਵੱਡੀ ਗੱਲ ਹੈ, ਦੇਖੋ ਹਰ ਦਫਾ ਦੁਨੀਆ 'ਚ ਕੋਈ ਆਉਂਦਾ, ਉਹਨੇ ਜਾਣਾ ਜ਼ਰੂਰ। ਉਮਰ ਜਿੰਨੀ ਰੱਬ ਨੇ ਦਿੱਤੀ ਉਹਨੇ ਭੁਗਤੇ ਅਸੀਂ ਜਾਣਾ ਹੈਗਾ। ਗੁਰੂ ਘਰ ਹਮੇਸ਼ਾ ਲਈ ਉੱਥੇ ਰਹੇਗਾ ਜਦ ਤੱਕ ਗੁਰੂ ਘਰ ਉਸ ਮੁਲਕ 'ਚ ਹੈ। ਕੋਈ ਇੱਦਾਂ ਦਾ ਨੁਕਸਾਨ ਹੋਵੇ, ਜਿੱਦਾਂ ਕਿਤੇ ਕੁਛ ਨਾ ਕੁਛ ਪੋਲੀਟੀਕਲ ਹੋ ਜਾਂਦੇ ਨੇ, ਉਨੀ ਦੇਰ ਤੱਕ ਤੁਹਾਡਾ ਨਾਮ ਦੁਨੀਆ 'ਚ ਚੱਲੇਗਾ। ਗੁਰੂ ਘਰ ਦੇ ਨਾਮ ਤੁਹਾਡਾ ਨਾਮ ਲਿੰਕ ਹੋਏਗਾ ਕਿ ਇਸ ਬੰਦੇ ਨੇ ਸ਼ੁਰੂਆਤ ਕੀਤੀ ਸੀ, ਇਹਨੇ ਗੁਰੂ ਘਰ ਇੱਥੇ ਲੋਕਾਂ ਦਾ ਇਕੱਠ ਕੀਤਾ ਹੈ। ਹਾਊ ਡੂ ਯੂ ਫੀਲ ਬਾਈ ਦੈਟ? ਆਈ ਡੋਂਟ ਵਾਂਟ ਟੂ ਬੀ ਕੰਸੀਡਰਡ ਔਨ ਦੈਟ ਲੈਵਲ। ਮੈਂ ਬਹੁਤ ਨਿਮੋਨਾ ਜਿਹਾ ਛੋਟਾ ਬੰਦਾ ਇਸ ਕਰਕੇ, ਕਿਉਂਕਿ ਇਹ ਜਿਹੜੀ ਇੱਕ ਸੋਚ ਹੈ, ਇਹ ਸੋਚ ਸਿਰਫ ਜਿਵੇਂ ਸਾਡੇ ਕੌਮ ਦੇ ਅੰਦਰ ਇੱਕ ਬਹੁਤ ਅਪੈਰੈਂਟਲੀ ਅਸੀਂ ਕਹਿੰਦੇ ਹਾਂ ਸਾਨੂੰ ਸੇਵਾ ਦਾ ਇੱਕ ਮੌਕਾ ਲੱਭਿਆ। ਇਹ ਸੇਵਾ ਲੈਣੀ, ਉਹ ਮੇਰੇ ਵਾਸਤੇ ਇੱਕ ਬਹੁਤ ਪ੍ਰਾਊਡ ਇੱਕ ਫੀਲਿੰਗ ਹੈਗੀ ਹੈ। ਇਸ ਤੋਂ ਇਲਾਵਾ ਮੈਨੂੰ ਜਿਹੜਾ ਲੱਗਦਾ ਹੈ ਕਿ ਇਹ ਮੇਰਾ ਨਾਮ ਤੇ ਖੈਰ ਕੁਛ ਵੀ ਨਹੀਂ ਹੈ,
ਬਟ ਇੱਕ ਦਸਤਾਰ ਜਦੋਂ ਨਜ਼ਰ ਆਏਗੀ, ਅੱਜ ਅਗਰ ਸਾਨੂੰ ਇੱਕ ਓਪਰਚੁਨਿਟੀ ਲੱਭੀ ਹੈ, ਇੱਕ ਗੁਰੂ ਘਰ ਉੱਥੇ ਆਪਰੇਸ਼ਨਲ ਹੁੰਦਾ ਹੈ, ਜਦ ਲੋਕਾਂ ਨੂੰ ਪਤਾ ਲੱਗੇਗਾ ਕਿ ਇਸ ਘਰ ਦੇ ਅੰਦਰ ਆ ਕੇ, ਇਸ ਦਰ ਦੇ ਅੰਦਰ ਆ ਕੇ, ਕੋਈ ਸਿੱਖ ਨਹੀਂ, ਕੋਈ ਹਿੰਦੂ ਨਹੀਂ, ਕੋਈ ਕ੍ਰਿਸਚੀਅਨ ਨਹੀਂ, ਕੋਈ ਮੁਸਲਿਮ ਨਹੀਂ, ਹਰ ਕਿਸੇ ਨੂੰ ਲੰਗਰ ਕੋਈ ਵੀ ਕਰ ਸਕਦਾ, ਇਟਸ ਅ ਫ੍ਰੀ ਕਿਚਨ, ਜੋ ਉਹਨਾਂ ਨੂੰ ਕਨਸੈਪਟ ਪਤਾ ਹੀ ਨਹੀਂ ਹੈ, ਕਲਚਰ ਪਤਾ ਹੀ ਨਹੀਂ ਹੈ। ਇਸ ਤੋਂ ਬਾਅਦ ਐਜ਼ ਹਿਊਮੈਨਿਟੇਰੀਅਨਸ, ਐਜ਼ ਸਰਬੱਤ ਦਾ ਭਲਾ, ਆਈ ਥਿੰਕ ਇਟ ਵਿਲ ਲੀਡ, ਇੱਕ ਛੋਟੀ ਜੀ ਕੈਂਡਲ, ਇੱਕ ਛੋਟੀ ਜੀ ਲਾਈਟ ਬਹੁਤ ਸਾਰੀ ਕੈਂਡਲ ਨੂੰ ਜਲਾ ਸਕਦੀ ਹੈ। ਇਹ ਇੱਕ ਇਨੀਸ਼ੀਏਟਿਵ ਹੈ, ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਹੋਰ ਐਕਸੈਪਟੈਂਸ ਵਧੇਗੀ, ਇਹਦੇ ਨਾਲ ਇੱਕ ਰੀਜਨ ਹੋਰ ਟੱਚ ਬੇਸ ਹੋਏਗਾ, ਇਹਦੇ ਨਾਲ ਸਾਡੀ ਰਿਸਪੈਕਟ, ਸਾਡੀ ਐਕਸੈਪਟੈਂਸ ਜਿਹੜੀ ਹੈ ਵਰਲਡ ਓਵਰ, ਜਿਹੜੀ ਇੱਕ ਕਲਾਊਡ ਬਣਦਾ ਜਾ ਰਿਹਾ ਹੈ ਕਿ ਵੀ ਆਰ ਹਿਊਮੈਨਿਟੇਰੀਅਨਸ, ਵੀ ਆਰ ਦ ਵਨਸ ਹੂ ਐਕਚੁਅਲੀ ਹੈਲਪ ਐਵਰੀਬਡੀ। ਦਿਸ ਨੀਡਸ ਟੂ ਬੀ ਟੇਕਨ ਆਊਟ ਗਲੋਬਲੀ, ਐਂਡ ਆਈ ਥਿੰਕ ਇਟ ਇਜ਼ ਜਸਟ ਐਨ ਇਨੀਸ਼ੀਏਟਿਵ। ਮੈਨੂੰ ਲੱਗਦਾ ਹੈ ਇਹ ਦਸਤਾਰ ਦਾ ਨਾਮ ਹੋਏਗਾ, ਮੇਰਾ ਨਾਮ ਹੋਏ ਨਾ ਹੋਏ। ਹਰਮੀਕ ਜੀ, ਇੱਕ ਬੜੀ, ਮੈਂ ਨਾ ਹਮੇਸ਼ਾ ਕਹਿੰਦਾ, ਹੁਣੀ ਕਹਿ ਕੇ ਹਟਿਆ, ਮੈਂ ਤੁਸੀਂ ਗੱਲਾਂ ਕਰਦੇ, ਮੈਂ ਉਦੋਂ ਤੋਂ ਗੱਲਾਂ ਨਿਚੋੜ ਕੱਢਦਾ, ਤੁਸੀਂ ਕਿਹਾ ਮੈਂ ਇੱਕ ਛੋਟਾ ਜਿਹਾ ਇਨਸਾਨ ਹੈਗਾ। ਆਈ ਟੋਟਲੀ ਐਗਰੀ, ਯੂ ਆਰ ਫੁਲੀ ਗਰਾਊਂਡਡ, ਤੁਹਾਡੇ ਪੈਰ ਜ਼ਮੀਨ 'ਤੇ ਲੱਗੇ ਨੇ, ਤੁਸੀਂ ਬੇਸ਼ੱਕ ਆਪਣੇ ਆਪਣੇ ਛੋਟੇ ਜਿਹੇ ਇਨਸਾਨ ਕਹਿੰਦੇ ਹੋ, ਲੇਕਿਨ ਤੁਸੀਂ ਕੰਮ ਬੜੇ ਵੱਡੇ ਕਰਦੇ ਹੋ, ਐਸੇ ਕਰਕੇ ਰੱਬ ਤੁਹਾਡਾ ਸਾਥ ਦੇ ਰਹੇ। ਮੈਨੂੰ ਲੱਗਦਾ ਹੈ ਕਿ ਵੱਡਾ ਇਨਸਾਨ ਉਹੀ ਹੁੰਦਾ ਹੈ ਜਿਹਦੇ ਨਾਲ ਉਹਦੇ ਵੱਡੇ ਵਡੇਰੇ ਨਾਲ ਉਹਦੇ ਨਾਲ ਦੇ ਸਪੋਰਟ them, ਪਲੱਸ ਜਿਹੜੀ ਦੁਆਵਾਂ ਹੁੰਦੀਆਂ ਉਹ that does not come, you can't buy it off the shelf। ਅਗਰ ਕੋਈ ਚੰਗੇ ਕੰਮ ਅਗਰ ਕਰਾਂਗੇ, ਕੋਈ ਚੀਜ਼ ਹੋਏਗੀ, ਤੇ ਮੈਨੂੰ ਲੱਗਦਾ ਹੈ ਉਹ ਬੈਂਕ ਅਕਾਊਂਟ ਜਿਵੇਂ ਭਰਦਾ ਰਹੇਗਾ ਤੇ ਉਹ ਬਹੁਤ ਅੱਛਾ ਹੈ, ਅੱਗੇ ਤੱਕ ਜਾਂਦਾ ਹੈ। ਐਂਡ ਆਈ ਥਿੰਕ ਆਲਮਾਈਟੀ ਸ਼ੋਜ਼ ਦ ਵੇ ਐਜ਼ ਵੈਲ। ਤੇ ਆਈ ਸਪੈਸ਼ਲੀ ਫੀਲ ਕਿ ਚੀਜ਼ਾਂ ਹਰ ਤਰੀਕੇ ਨਾਲ ਜਦੋਂ ਪ੍ਰੈਜ਼ੈਂਟ ਹੁੰਦੀਆਂ, ਦ ਬਿਲੀਫ ਟੇਕਸ ਯੂ ਥਰੂ ਦੈਮ, and that is what probably the belief I have। things have been up and down and whatever, ਇਹ ਚੀਜ਼ ਵੀ ਬਹੁਤ ਡਿਫਿਕਲਟ ਹੈਗੀ ਸੀ, ਬਟ ਮੈਨੂੰ ਨਹੀਂ ਪਤਾ ਸੀ, ਇਹ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਇਹ ਸਾਰੀ ਚੀਜ਼ਾਂ ਹੋ ਜਾਣਗੀਆਂ, ਬਟ ਆਈ ਓਨਲੀ ਥੈਂਕ ਆਲਮਾਈਟੀ ਫॉर ਦਿਸ। ਹਰਮੀਤ ਜੀ, ਇੱਕ ਨਾ ਹੋਰ ਬੜੀ ਇੰਪੋਰਟੈਂਟ ਗੱਲ ਹੈ, ਅਸੀਂ ਜਦੋਂ ਵੀ ਆਪਣੀ ਸਿੱਖੀ ਪ੍ਰਮੋਟ ਕਰਦੇ ਹਾਂ ਜਾਂ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਤੁਸੀਂ ਸਿੱਖੀ ਨਾਲ ਜੁੜੋ, ਇਹ ਕਰੋ, ਉਹ ਕਰੋ, ਲੇਕਿਨ ਜੋ ਤੁਸੀਂ ਕੰਮ ਕੀਤਾ, ਇੱਕ ਇਹ ਤੁਸੀਂ ਕੰਮ ਕੀਤਾ, ਦੂਸਰਾ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਜਿਹੜੀ ਵਾਈਡਰ ਕਮਿਊਨਿਟੀ ਹੈਗੀ, ਕਿਤੇ ਵੀ ਦੁਨੀਆ 'ਚ ਰਹਿੰਦੀ ਹੈ। ਹੁਣ ਤੁਸੀਂ UAE ਦੀ ਗੱਲ ਕਰੋ, ਤੁਸੀਂ ਬੜਾ ਉੱਥੇ ਨਾਮ ਬਣਾਇਆ, ਹੁਣ ਤੁਸੀਂ ਐਗਜ਼ਾਮਪਲ ਵੀ ਦੇ ਕੇ ਹਟਿਓ, ਹੁਣ ਸੇਂਟ ਪੀਟਰ ਦੇ ਵਿੱਚ ਰਸ਼ੀਆ, ਉਹ ਮੁਲਕ 'ਚ ਵੀ ਬੜਾ ਨਾਮ ਬਣੇਗਾ। ਸੋ ਦੇ ਆਰ ਦ ਪੀਪਲ ਨੀਡ ਟੂ ਨੋ ਕਿ ਅਸੀਂ ਕੌਣ ਹੈਗੇ ਆ ਔਰ ਅਸੀਂ ਕਿਸ ਤਰ੍ਹਾਂ ਦੇ ਇਨਸਾਨ ਹੈ। ਇਹ ਬਹੁਤ ਇੰਪੋਰਟੈਂਟ ਹੈ। ਨਾਲ ਦੁਬਾਰਾ ਰੈਪੀਟੀਟਿਵ ਜ਼ਰੂਰ ਲਗਾਂਗਾ, ਲੇਕਿਨ ਇਹ ਮੇਰੀ ਜ਼ਿੰਦਗੀ ਦਾ ਫਿਲਾਸਫੀ ਹੈ ਕਿ ਅਗਰ ਅੱਜ ਅਸੀਂ ਕੋਈ ਵੀ ਚੀਜ਼ ਜੋ ਵੀ ਕ੍ਰੀਏਟ ਸਮ ਕਾਈਂਡ ਆਫ ਅ ਸਟੇਟਮੈਂਟ, ਅਸੀਂ ਚੰਗੇ ਹੈਗੇ ਆ ਜਾਂ ਅਸੀਂ ਇੱਕ ਕਿਸ ਤਰੀਕੇ ਦੀ ਕੌਮ ਹੈਗੇ ਆ, ਟਿਲ ਇਹ ਚੀਜ਼ ਹਾਈਲਾਈਟ ਨਹੀਂ ਹੋਏਗੀ ਤੇ ਸਾਡੇ ਇੱਥੋਂ ਲੋਕ ਹਾਈਲਾਈਟ ਨਹੀਂ ਹੋਣਗੇ, ਲੋਕ ਹਾਈਲਾਈਟ ਨਹੀਂ ਹੋਣਗੇ, ਸਾਡੇ ਇੱਥੇ ਸਾਡੀ ਕੌਮ ਦੇ ਹੀਰੋਜ਼ ਨਹੀਂ ਅੱਗੇ ਆਉਣਗੇ, ਕੌਮ ਦੇ ਹੀਰੋਜ਼ ਨਹੀਂ ਹੋਣਗੇ, ਸਾਡੀ ਨੈਕਸਟ ਜਨਰੇਸ਼ਨ ਫੋਲੋ ਨਹੀਂ ਕਰੇਗੀ। ਅੱਜ ਅਗਰ ਦਸਤਾਰ ਪਾਣਾ ਇੱਕ ਪ੍ਰਾਊਡ ਦੀ ਫੀਲਿੰਗ ਜਿਹੜੀ ਸਾਨੂੰ ਆਉਂਦੀ ਹੈ, ਨੈਕਸਟ ਜਨਰੇਸ਼ਨ ਸ਼ਾਇਦ ਨਹੀਂ ਪਾਏਗੀ। ਇਟ ਇਜ਼ ਨਾਟ ਈਜ਼ੀ when you are looking at ਕਦੀ ਕਦੀ ਡਿਸਕ੍ਰਿਮੀਨੇਸ਼ਨ ਹੁੰਦਾ, ਕਦੀ ਕਦੀ ਐਕਸੈਪਟੈਂਸ ਨਹੀਂ ਹੁੰਦੀ। ਇਸੇ ਕਰਕੇ ਇਹ ਇੰਪੋਰਟੈਂਟ ਹੈਗਾ ਕਿ ਅਸੀਂ ਇਹ ਪਲੇਟਫਾਰਮ ਕ੍ਰੀਏਟ ਕਰੀਏ ਜਿੰਨੇ ਵੀ ਲੋਕ ਅੱਗੇ ਆ ਸਕਦੇ ਆ, ਤਾਂ ਕਿ ਦਸਤਾਰ ਪਾਣਾ ਇੱਕ ਪ੍ਰਾਊਡ ਫੀਲਿੰਗ ਹੋਏ। ਅੱਜ ਦਸਮੇਸ਼ ਪਿਤਾ ਦੀ ਇਹ ਚੀਜ਼ ਜਿਹੜੀ ਸਾਡੇ ਕੋਲ ਇੱਕ ਦਾਤ ਹੈਗੀ ਹੈ, ਅੱਗੇ ਦੇਣੀ ਬਹੁਤ ਇੰਪੋਰਟੈਂਟ ਹੈ। ਉਹਦੇ ਕਰਕੇ ਸਾਡੀ ਜਿਹੜੇ ਕਰਮ ਨੇ, ਸਾਡੇ ਜਿਹੜੇ ਐਫਰਟਸ ਨੇ, ਉਹ ਸਭ ਦੇ ਕਲੈਕਟਿਵ ਹੋਣੇ ਚਾਹੀਦੇ ਨੇ। So I think today, whatever that probably is going to be, the next few generations are dependent on us, and I feel very responsible for that. ਹਰਮੀਤ ਜੀ, ਕਿੰਨੀ ਕੁ ਉੱਥੇ ਪਾਪੂਲੇਸ਼ਨ ਐਟ ਦ ਮੋਮੈਂਟ ਹੈਗੀ ਹੈ ਸੇਂਟ ਪੀਟਰਸ ਦੇ ਵਿੱਚ? ਬਿਕੋਜ਼ ਅਗਰ ਤੁਸੀਂ ਡਿਸਾਈਡ ਕੀਤਾ, ਆਮ ਸ਼ੋਰ ਇਟ ਮਸਟ ਹੈਵ ਟੇਕਨ ਮੈਨੀ ਈਅਰਸ, ਜਦੋਂ ਤੁਸੀਂ ਤੁਹਾਡੇ ਦਿਮਾਗ 'ਚ ਆਈਡੀਆ ਆਇਆ, ਜਦੋਂ ਤੁਸੀਂ ਉਹਨੂੰ ਥੋੜ੍ਹਾ ਅੱਗੇ ਲੈ ਕੇ ਗਏ, ਇਵੈਂਚੁਅਲੀ ਜਦੋਂ ਤੁਸੀਂ ਐਕਚੁਅਲੀ ਤੁਹਾਡਾ ਪ੍ਰੋਜੈਕਟ ਸਟਾਰਟ ਹੋਇਆ, ਮਸਟ ਹੈਵ ਟੇਕਨ ਫਿਊ ਈਅਰਸ, ਅਤੇ ਤੁਸੀਂ ਸੋਚ ਕੇ ਸਮਝ ਕੇ ਪੋਲੀਟੀਕਲ ਦੇਖ ਕੇ ਹਾਈ ਲੈਵਲ ਗੌਰਮੈਂਟ ਦੇ ਨਾਲ ਤੁਸੀਂ ਗੱਲਬਾਤ ਕਰਕੇ ਹਰ ਤਰ੍ਹਾਂ ਦੀ ਸੇਫਟੀ ਆਪਣੇ ਦਿਮਾਗ 'ਚ ਰੱਖ ਕੇ ਇਹ ਸਾਰਾ ਕੁਝ ਕਰ ਰਹੇ ਹੋ। ਬੜਾ ਵੱਡਾ ਕਦਮ ਹੈ, ਛੋਟਾ ਨਹੀਂ ਹੈ, ਇੱਕ ਕਮਿਊਨਿਟੀ ਲਈ ਕੁਝ ਹੋ ਰਿਹਾ, ਅਤੇ ਇਹ ਤੁਸੀਂ ਥੋੜ੍ਹਾ ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ। ਉੱਥੇ ਕਮਿਊਨਿਟੀ ਬਹੁਤ ਛੋਟੀ ਹੈ, ਸਿੱਖਸ ਆਰ ਵੈਰੀ ਲੈਸ ਇਨ ਸੇਂਟ ਪੀਟਰਸਬਰਗ। ਆਮ ਟਾਕਿੰਗ ਮੋਸਕੋ ਦੇ ਅੰਦਰ ਕਾਫੀ ਸਿੱਖਸ ਹੈਗੇ ਨੇ, ਦੇਰ ਆਰ ਸਟਿਲ ਗੁੱਡ ਸੰਗਤ ਓਵਰ ਦੇਅਰ। ਸੇਂਟ ਪੀਟਰਸਬਰਗ ਦੇ ਅੰਦਰ ਇੰਨੇ ਲੋਕ ਨਹੀਂ ਹੈਗੇ। ਇਹਦੇ ਬੇਸਿਸ ਦੇ ਉੱਤੇ ਦੋ ਤਿੰਨ ਮੈਂ ਇੰਸੀਡੈਂਟਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। there has always been ਇੱਕ question mark ਰਹਿੰਦਾ ਹੈ when we talk about a place like Russia. Is it safe? Is it something that probably we can actually, are we accepted, whatever? And this initiative has made this also look very positive towards from the government side as well, because ਉਹ ਵੀ ਇਸ ਚੀਜ਼ ਬਾਰੇ acknowledge ਕਰਦੇ ਨੇ ਕਿ ਜਦੋਂ ਤੱਕ ਉਹਨਾਂ ਦੀ ਵੀ communication open ਨਹੀਂ ਹੁੰਦਾ, channel open ਨਹੀਂ ਹੁੰਦਾ, they cannot promote it that probably we are safe, we are tolerant society, we have got that, we embrace other cultures as well.
I had a discussion, ਮੇਰੀ discussion ਜਦੋਂ ਕਾਉਂਸਲ ਜਨਰਲ ਨਾਲ ਹੋਈ ਉੱਥੇ ਸੈਂਟ ਪੀਟਰਸਬਰਗ ਦੇ ਅੰਦਰ, and they all came from the whole consulate, everybody came for the ਸ਼ੁਕਰਾਨਾ ਅਰਦਾਸ ਜਦੋਂ ਹੋਈ ਉੱਥੇ, and I saw people crying as well. There is no temple, there's no such thing, and they said that this is the kind of thing that they miss when it comes down to a foreign land. ਇਹ ਮੇਰੇ ਜਿਹੜਾ ਇੱਕ philosophy ਹੈ, ਇਹਦੇ ਨਾਲ ਲੋਕ ਜੁੜਦੇ ਨੇ ਹੋਰ। ਅੱਜ ਇੱਕ ਕਮਿਊਨੀਕੇਸ਼ਨ ਇਹਦੇ ਨਾਲ ਜਾਏਗਾ ਕਿ ਅਸੀਂ ਸੇਫ ਹਾਂ, ਅਸੀਂ ਐਕਸੈਪਟਡ ਹਾਂ, ਤੇ ਮੈਨੂੰ ਲੱਗਦਾ ਕਿ ਹੋਰ ਕਮਿਊਨਿਟੀ ਆਏਗੀ। ਤੇ ਕਾਫੀ ਜਿਹੜੇ ਲੋਕ ਹਲੇ ਇਸ ਚੀਜ਼ ਤੋਂ ਝਿਜਕਦੇ ਨੇ, ਸਟੂਡੈਂਟਸ ਹੈਗੇ ਨੇ, ਕਾਫੀ ਲੋਟ ਆਫ ਥਿੰਗ that probably have been like taken out from Ukraine and Russia at the moment. But when it comes down to people contact, these kind of platforms is very important, that we are representing our culture properly, and the culture also gets that kind of a backing ki safe hai and we can come over there. And I saw people crying on that day. That day when Shukrana Ardas was there and consulate actually just had that highlighted. ਇੰਨੇ ਲੋਕ ਆਏ ਉੱਥੇ ਜਦੋਂ ਕਿ ਮੈਨੂੰ ਉਮੀਦ ਨਹੀਂ ਸੀ, ਮੈਂ ਸ਼ਾਇਦ I did not want to probably just have this promoted in a way, but people came and they were like literally coming to me and trying to touch my feet. I said, why? This is something that probably is important. They said, no, this is something that is a gift for us, for our community. ਅਸੀਂ ਤਰਸਦੇ ਸੀ, ਅਸੀਂ ਰੋਂਦੇ ਸੀ ਕਿ ਵੀ ਸਾਡੇ ਕੋਲ ਕੋਈ ਇਹੋ ਜਿਹੀ ਥਾਂ ਹੋਵੇ ਜਿੱਥੇ ਜਾ ਕੇ ਸੋਲੇਸ ਮਿਲੇ। And this is something that I'm not talking only from the Sikhs perspective, but a lot of other cultures as well. I think it is a very good cultural move as well from the government. It is a very good thing for us to get a sense of belonging. It is a very good thing to get a sense of responsibility that we are representing ourselves in a foreign land. ਹਰਮੀਕ ਜੀ ਦੇਖੋ, ਮੈਂ ਨਾ ਹਮੇਸ਼ਾ ਲਫ਼ਜ਼ ਕਰਨਾ, ਜਦੋਂ ਵੀ ਮੈਂ ਐਸੋਸੀਏਸ਼ਨ ਪ੍ਰੋਗਰਾਮ ਕਿਤੇ ਵੀ ਦੁਨੀਆ 'ਚ ਤੁਸੀਂ ਦੇਖਦੇ ਹੋ, ਬੜੇ ਬੜੇ ਦੂਰ ਤੋਂ ਸਾਡੀ ਆਵਾਜ਼ ਪਹੁੰਚਦੀ ਹੈ, ਤੁਹਾਡੇ ਘਰਾਂ ਤੱਕ ਪਹੁੰਚਦੀ ਹੈ। ਅਗਰ ਤੁਹਾਡੇ ਪਾਸ ਕੁਝ ਵੀ ਗੱਲ ਕਰਨ ਨੂੰ ਹੈ, ਪਲੀਜ਼ ਤੁਸੀਂ ਕੋਂਟੈਕਟ ਕਰੋ, ਦਾ ਪਲੇਟਫਾਰਮ ਇਜ਼ ਦੇਅਰ ਫॉर ਯੂ। ਹੁਣ ਹਰਮੀਕ ਜੀ ਨੇ ਇੱਦਾਂ ਦਾ ਕੰਮ ਕੀਤਾ ਕਿ ਇਹਨਾਂ ਨੂੰ ਅਸੀਂ ਹੈਡ ਹੰਟ ਕੀਤਾ ਹੈ, ਹੈਡ ਹੰਟ ਕਰਕੇ ਇਹਨਾਂ ਨੂੰ ਸ਼ੋਅ 'ਤੇ ਲੈ ਕੇ ਆਉਂਦੇ ਪਏ, ਬਿਕੋਜ਼ ਸਾਡਾ ਫਰਜ਼ ਬਣਦਾ ਹੈ, ਅਗਰ ਆਪਣੇ ਯੰਗਸਟਰਸ ਇੱਦਾਂ ਦਾ ਕੰਮ ਕਰਦੇ ਨੇ, ਬੜੇ ਹਾਈ ਤਰੀਕੇ ਦੇ ਉੱਪਰ ਬੜੀ ਕਮਿਊਨਿਟੀ ਦਾ ਨਾਮ ਕਮਾਈ ਕਰਾਉਂਦੇ ਨੇ, ਅਤੇ ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਨਾਲ ਉਹਨਾਂ ਦੀ ਅਚੀਵਮੈਂਟ ਸ਼ੇਅਰ ਕਰੀਏ। ਹਰਮੀਕ ਜੀ, ਜਿੱਦਾਂ ਕਿ ਮੈਂ ਲੱਭ ਕੇ ਇੱਕ ਤੁਹਾਡਾ ਨਾਮ ਕੱਢ ਕੇ ਦੁਨੀਆ ਦੇ ਵਿੱਚੋਂ ਮੈਪ 'ਚੋਂ ਤੁਹਾਨੂੰ ਅੱਗੇ ਲੈ ਕੇ ਆਇਆ, ਇਸੇ ਤਰ੍ਹਾਂ ਦੇਖੋ ਕਿੰਨੀ ਵੱਡੀ ਦੁਨੀਆ ਹੈ। ਰੱਬ ਨੇ ਇੱਕ ਬੰਦੇ ਨੂੰ ਚੂਜ਼ ਕੀਤਾ, ਹਰਮੀਕ ਸਿੰਘ ਨੂੰ, ਉਹਨੂੰ ਫਿਰ ਰਸਤਾ ਦਿਖਾਇਆ ਕਿ ਮੁਲਕ ਕਿੰਨੇ ਹੈਗੇ ਨੇ। ਦੁਬਈ 'ਚ ਤੁਹਾਨੂੰ ਪਿਕ ਕੀਤਾ, ਸੇਂਟ ਪੀਟਰਸ ਦੇ ਵਿੱਚ ਤੁਸੀਂ ਸ੍ਰੀ ਗੁਰੂ ਘਰ ਬਣਾ ਰਹੇ ਹੋ। ਇਹ ਸਾਰਾ ਲਿੰਕ ਹੈਗਾ ਕਿ ਜਿਹੜੇ ਤੁਹਾਡੇ ਕਰਮ ਤੁਸੀਂ ਕਰ ਰਹੇ ਹੋ ਨਾ, ਕਈ ਲੋਕ ਕਹਿੰਦੇ ਕਿ ਮੈਂ ਅੱਛਾ ਕਰਮ ਕਰਦਾ ਕਿ ਮੈਨੂੰ ਸ਼ਾਇਦ ਸਵਰਗ ਮਿਲਣਗੇ, ਪਰ ਤੁਹਾਨੂੰ ਸਵਰਗ ਇੱਥੇ ਹੀ ਮਿਲ ਰਿਹਾ ਹੈ। ਦੁਆਵਾਂ ਜਿਹੜੀ ਹੈਗੀ that definitely feels very very nice ਜਦੋਂ ਕੋਈ ਤੁਹਾਨੂੰ ਅਗਰ ਇਸ ਚੀਜ਼ ਬਾਰੇ ਦੱਸਦਾ ਹੈ ਕਿ ਵੀ like blessings are there, and I think I crave for it, and it is a good thing, a good gesture that probably we all have accepted this in a very positive way. ਬਾਕੀ ਮੈਂ ਦੁਬਾਰਾ ਇਸ ਚੀਜ਼ ਬਾਰੇ ਕਹਿਣਾ ਚਾਹਾਂਗਾ, ਇਹ ਸੰਗਤ ਵਾਸਤੇ ਵਧਾਈ ਦੀ ਗੱਲ ਹੈ, ਮੇਰੇ ਵਾਸਤੇ ਵਧਾਈ ਦੀ ਗੱਲ ਨਹੀਂ ਹੈ। ਸੰਗਤ and all over the world, this is an achievement that I would like everybody to be congratulated on. And I would like to thank everybody also who was backing this up and had the prayers behind me. Thank you. ਹਰਮੀਕ ਜੀ, ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ। ਬਹੁਤ ਮੇਰਾ ਫਰਜ਼ ਬਣਦਾ ਕਿ ਜੋ ਵੀ ਤੁਸੀਂ ਕੰਮ ਕਰਦੇ ਹੋ, ਇਹ ਹਰ ਬੰਦੇ ਨੂੰ ਚਾਂਸ ਨਹੀਂ ਲੱਗਦਾ, ਔਰ ਤੁਸੀਂ ਇੱਕ ਕੀਤਾ ਕੰਮ, ਇਸ ਕਰਕੇ ਮੈਂ ਤੁਹਾਨੂੰ ਹੈਡ ਕਰਕੇ ਆਪਣੇ ਪਲੇਟਫਾਰਮ ਦੇ ਕੇ ਲੈ ਕੇ ਆਇਆ, ਤਾਂ ਕਿ ਤੁਹਾਡੀ ਸਕਸੈਸ ਅਸੀਂ ਸਾਰੀ ਦੁਨੀਆ ਨਾਲ ਸ਼ੇਅਰ ਕਰੋ। ਉਮੀਦ ਕਰਾਂਗੇ ਕਿ ਤੁਸੀਂ ਇੱਦਾਂ ਦਾ ਕੰਮ ਕਰਦੇ ਰਹੋਗੇ। ਬਹੁਤ ਗੱਲਾਂ ਹੈਗੀਆਂ, ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਹੁਣੇ ਵਾਪਸ ਚੱਲਦੇ ਹਾਂ। ਪਲੀਜ਼ ਡੋਂਟ ਗੋ ਟੂ ਫਾਰ। ਸਤਿ ਸ਼੍ਰੀ ਅਕਾਲ ਜੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਇਨ ਦ ਸੈਕੰਡ ਪਾਰਟ। ਤੁਹਾਨੂੰ ਮੇਰੇ ਚਿਹਰੇ ਤੋਂ ਪਤਾ ਲੱਗ ਰਿਹਾ ਨਾ ਕਿ ਆਮ ਸੋ ਹੈਪੀ, ਸੋ ਐਕਸਾਈਟਿਡ, ਕਿਉਂਕਿ ਜੋ ਨਿਊਜ਼ ਹੀ ਇੱਦਾਂ ਦੀ ਹੈਗੀ ਹੈ, ਜਿੱਥੇ ਵੀ ਤੁਸੀਂ ਦੁਨੀਆ 'ਚ ਬੈਠੇ ਹੋ, ਉਹਨਾਂ ਸੇ ਸੱਚ ਅ ਵੰਡਰਫੁਲ ਚੀਜ਼ ਕਿ ਅਸੀਂ ਇੱਕ ਗੁਰੂ ਘਰ ਖੋਲ੍ਹ ਰਹੇ ਹਾਂ ਉੱਥੇ ਸੇਂਟ ਪੀਟਰ ਦੇ ਵਿੱਚ। ਉਹਦੇ ਥੋੜ੍ਹੀ ਬਹੁਤੀ ਹੋਰ ਗੱਲ ਕਰਾਂਗੇ। ਚਲੋ ਮੈਂ ਆਪਣੇ ਹਰਮੀਕ ਸਿੰਘ ਨੂੰ ਵਾਪਸ ਲੈ ਕੇ ਅੱਗੇ ਆਪਣਾ ਸ਼ੋਅ ਲੈ ਕੇ ਜਾਂਦੇ ਹਾਂ। ਭਾਜੀ ਵੈਲਕਮ ਬੈਕ ਅਗੇਨ। ਥੈਂਕ ਯੂ। ਬ੍ਰੇਕ ਤੋਂ ਬਾਅਦ ਆ ਗਏ ਭਾਜੀ। ਮੈਂ ਤਾਂ ਇੰਨਾ ਐਕਸਾਈਟਿਡ ਹੈ, ਆਈ ਡੋਂਟ ਨੋ ਹਾਊ ਡੂ ਯੂ ਫੀਲ ਅਬਾਊਟ ਦਿਸ। ਜਿਸ ਤਰ੍ਹਾਂ ਮੈਂ ਫੀਲ ਕਰਦਾ, ਮੈਂ ਚਾਹੁੰਦਾ ਆਪਣੀ ਸੰਗਤ ਜਿੱਥੇ ਵੀ ਤੁਸੀਂ ਬੈਠੇ ਹੋ ਕਿ ਹਰ ਬੰਦੇ ਨੂੰ ਖੁਸ਼ ਹੋਣਾ ਚਾਹੀਦਾ। ਦੇਖੋ, ਦੋ ਕੰਮ ਹੁੰਦੇ ਨੇ, ਇੱਕ ਤਾਂ ਤੁਸੀਂ ਬੈਠ ਕੇ ਜੈਲਸ ਫੀਲ ਕਰ ਸਕਦੇ ਹੋ, ਅਗਰ ਜੇ ਤੁਸੀਂ ਕੁਝ ਅੱਛਾ ਕੰਮ ਕਰਨਾ ਚਾਹੁੰਦਾ। ਅਗਰ ਕੋਈ ਬੰਦਾ ਅੱਛਾ ਕੰਮ ਕਰਦਾ ਨਾ, ਉਹਨੂੰ ਸਪੋਰਟ ਕਰੋ ਕਿ ਜੋ ਵੀ ਕੰਮ ਹੋ ਰਿਹਾ ਆਪਣੀ ਸੰਗਤ ਲਈ ਹੋ ਰਿਹਾ। ਮੇਰੇ ਹਿਸਾਬ ਨਾਲ ਹਰ ਬੰਦੇ ਦਾ ਫਰਜ਼ ਬਣਦਾ, ਜਿੱਥੇ ਵੀ ਤੁਸੀਂ ਦੁਨੀਆ 'ਚ ਬੈਠੇ ਹੋ, ਇਹਨੂੰ ਵੱਡੇ ਪੱਧਰ 'ਤੇ ਲੈ ਕੇ ਜਾਈਏ, ਆਪਣਾ ਨਾਮ ਰੌਸ਼ਨ ਹੋਵੇ। ਮੁਲਕ ਦੇ ਵਿੱਚ ਤੁਸੀਂ ਜਦੋਂ ਉਤਰੋਗੇ, ਵੈਨ ਯੂ ਗੋ ਥਰੂ ਦਾ ਸਿਕਿਉਰਿਟੀ ਵਗੈਰਾ, ਇਮੀਗ੍ਰੇਸ਼ਨ 'ਤੇ ਜਾਓਗੇ ਨਾ, ਉਹਨਾਂ ਦਾ ਜੋ ਖਿਆਲਾਤ ਤੁਹਾਡੇ ਲਈ ਜੋ ਇੱਜ਼ਤ ਹੋਗੀ, ਡਿਫਰੈਂਟ ਤਰੀਕੇ ਨਾਲ ਹੋਏਗੀ। ਹਰਮੀਕ ਜੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ? ਬਿਲਕੁਲ ਸਹੀ ਕਿਹਾ ਤੁਸੀਂ, ਬਿਲਕੁਲ ਦਿਸ ਇਜ਼ ਦ ਰਾਈਟ ਅਪਰੋਚ ਐਜ਼ ਵੈਲ ਕਿ ਸਪੋਰਟ ਹੋਣਾ ਚਾਹੀਦਾ, ਵਿਚ
I think that probably it's about time ki we have in ourselves find the sevadar then the leader, क्योंकि ਅਸੀਂ ਸਾਰੇ ਆਪਣੇ ਆਪ ਨੂੰ ਲੀਡਰ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਦੂਜੇ ਨੂੰ ਨਾਲ ਸਪੋਰਟ ਨਹੀਂ ਕਰਦੇ ਹਾਂ. I think collectively we have to come together, which is a good thing for the qawm. ਹਰਮੀਕ ਜੀ ਤੁਸੀਂ ਨਾ ਮੇਰਾ ਬੜਾ ਇੰਪੋਰਟੈਂਟ, ਕਿਉਂਕਿ ਬੜੇ ਸਾਲਾਂ ਤੋਂ ਆਪਾਂ ਜਾਣਦੇ, ਬੜੀ ਪਿਆਰ ਮੁਹੱਬਤ ਹੈ. ਹੁਣ ਤੁਸੀਂ ਐਕਸਕਲੂਸਿਵ ਅਕਾਲ ਚੈਨਲ ਨੂੰ ਉੱਥੇ ਬੁਲਾ ਰਹੇ ਹੋ ਸੇਂਟ ਪੀਟਰਸ ਦੇ ਵਿੱਚ, ਬੜਾ ਥੈਂਕ ਯੂ ਤੁਹਾਡਾ, ਬਹੁਤ ਮਿਹਰਬਾਨੀ ਕਰਦੇ ਹਾਂ. ਬਿਫੋਰ ਮੈਂ ਭੁੱਲ ਜਾਵਾਂ ਨਾਲ ਦੀ ਨਾਲ, ਕਿਉਂਕਿ ਐਂਡ ਤੇਰੀ ਮੈਨੂੰ ਸ਼ੁਰੂ 'ਚ ਕਹਿਣਾ ਚਾਹੀਦਾ ਸੀ, ਹਰਮੀਕ ਸਾਹਿਬ ਜਿਹੜਾ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਡਾਕਟਰੇਟ ਮਿਲੀ ਹੈਗੀ ਹੈ, ਮੈਨੂੰ ਤੁਹਾਨੂੰ ਦਿਲੋਂ ਤੁਹਾਨੂੰ ਮੁਬਾਰਕਬਾਦ ਕਰਦਾ ਉਹਦਾ. Thank you so much. Thank you ਜੀ. ਹਰਮੀਕ ਜੀ ਹੁਣ ਮੈਂ ਜਿੱਦਾਂ ਕਹਿ ਕਹਿਣਾ, ਥੋੜ੍ਹਾ ਮੈਨੂੰ ਨਹੀਂ ਲੱਗਦਾ ਤੁਸੀਂ ਰਾਤ ਨੂੰ ਸੌਂਦੇ ਹੋ, ਹੋਰ ਤੁਹਾਡਾ ਕੀ ਪ੍ਰੋਜੈਕਟ ਹੈਗਾ? ਤੁਸੀਂ ਕੁਛ ਨਾ ਕੁਛ ਸੋਚਦੇ ਰਹਿੰਦੇ ਹੋ, ਬਿਕੋਜ਼ ਦਿਸ ਇਜ਼ ਅ ਮੇਜਰ ਜੌਬ ਜੋ ਆਪਣੇ ਗੁਰੂ ਘਰ ਖੁੱਲ੍ਹੇ. ਹੋਰ ਕੀ ਤੁਸੀਂ ਕਰ ਰਹੇ ਹੋ? ਬਿਕੋਜ਼ ਆਈ ਨੋ ਦੇयर ਸਮ ਅਦਰ ਥਿੰਗਸ ਇਨ ਪਾਈਪਲਾਈਨ ਐਜ਼ ਵੈਲ. ਰੈਗੂਲਰ ਕੰਮ ਵੀ ਆਰ ਆਲਰੇਡੀ ਔਨ, ਜਿਵੇਂ ਜੋ ਰੋਜ਼ਮਰਾ ਦੇ ਕੰਮ ਹੁੰਦੇ ਨੇ, ਵੀ ਓਪਨਡ ਅਪ ਇਨ ਸਾਊਦੀ ਅਰੇਬੀਆ, ਵਿਚ ਅਗੇਨ ਇਜ਼ ਅ ਫਰਸਟ, ਬਿਕਾਜ਼ ਆਈ ਥਿੰਕ ਐਜ਼ ਅ ਸਿੱਖ I am representing the QAM over there as well, which and very well received also. Qatar FIFA World Cup, then we are trying to see that probably we have got certain things which is lined up. But something that is close to my heart, which after a break of 2 years, government of Dubai has again initiated and backed me up on this, where Dubai Women's Run, which is a very, very important event that we started, and we created a community. Oh, Vapas, it is going to be operational, and we are launching, like the run is going to happen on the 6th of November at a very scenic Dubai Eye. Like you have the London Eye, we have a Dubai Eye over here. Very scenic location. The government, UAE Athletic Federation, and all the government support systems are supporting us on this one. We have had a good press conference which was regarding to announce this. Odinal, Esal, we have somebody who's a survivor, somebody who has been a story of recovery, and a story that probably he's inspired a lot of people. Mr. Sanjay Dutt is the brand ambassador this year as well, which again gives a little bit of a push from our end. But the good part is that we have initiated the Women of Substance platform. The equality towards the women has been a part where everybody has started to talk about it for some years now globally. लेकिन साडी ते बाणी दे लिखिया होया. I think it has been a very inspirational thing for me to lead this kind of a brigade. And this year is going to be a very big run, because the government is looking in to probably support us to a point where it is already the biggest run in the Middle East region. So it is a responsibility for us to work on. And I think that probably बहुत humbly I invite all the people from who are your viewers as well from any part of the world to come and join us for the run. ਹਰਮੀਕ ਜੀ ਰੀਅਲੀ ਨਾ, ਮੈਂ ਨਾ ਫਿਰ ਦੇਖੋ, ਮੈਂ ਹਮੇਸ਼ਾ ਕਹਿੰਦਾ ਜਦੋਂ ਤੁਸੀਂ ਗੱਲਬਾਤ ਕਰਦੇ ਮੇਰਾ ਦਿਮਾਗ ਚੱਲਦਾ, ਮੈਂ ਹੋਰ ਸੋਚਦਾ ਕਿ ਤੁਹਾਨੂੰ ਕੀ ਕਹਾਂ. ਮੈਂ ਜੇ ਹੁਣ ਯੂਕੇ ਦੀ ਗੱਲ ਕਰਾਂ, ਆਪਣੀ ਬੜੀ ਕਮੀ ਹੈ ਪੋਲੀਟੀਸ਼ੀਅਨ ਦੀ. ਆਪਣੇ ਦੋ ਸਰਦਾਰ ਜੇ ਮੈਂ ਗੱਲ ਕਰਾਂ, ਆਪਣੇ ਲਾਰਡ ਸਿੰਘ ਹੈਗੇ, ਉਹਨਾਂ ਦੀ ਵਾਈਫ ਲੇਡੀ ਸਿੰਘ, ਜਾਂ ਆਪਣੇ MP ਧਨਵੰਤ ਢੇਸੀ, ਬਿਕੋਜ਼ ਪਾਰਲੀਮੈਂਟ ਨਾਲ ਕਨੈਕਟਡ ਹੈਗੇ, ਹਾਊਸ ਆਫ ਲਾਰਡ ਦੇ ਵਿੱਚ ਅਤੇ ਪਾਰਲੀਮੈਂਟ ਦੇ ਵਿੱਚ. ਸਾਨੂੰ ਐਜ਼ ਐਨ ਅਕਾਲ ਚੈਨਲ ਬੜੀ ਦਫਾ ਮੌਕਾ ਲੱਗਿਆ, ਉਹਨਾਂ ਨੇ ਇਨਵਾਈਟ ਕੀਤਾ ਜਾਣ ਦਾ. ਆਈ ਕੈਨ ਟੈਲ ਯੂ ਮਾਈ ਪਰਸਨਲ ਐਕਸਪੀਰੀਅੰਸ, ਜਦੋਂ ਸਾਨੂੰ ਉੱਥੋਂ ਥਰੂ ਜਾਂਦੇ ਹਾਂ ਸਿਕਿਉਰਿਟੀ ਦੇ ਨਾ, ਉਹਦਾ ਵੈਲਕਮ ਕੁਛ ਹੋਰ ਤਰੀਕੇ ਦਾ ਹੁੰਦਾ ਹੈ. ਐਂਡ ਆਈ ਐਮ ਸ਼ੋਰ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਥੋੜ੍ਹੀ ਬਹੁਤੀ ਫੇਵਰ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗਾ ਕਿ ਦਸਾਰ ਵਾਲੇ ਲੋਕ ਕੌਣ ਹੈਗੇ ਨੇ, ਇਹ ਕੀ ਕਰਦੇ ਨੇ, ਮਦਦ ਵਾਲੇ ਨੇ. ਹੁਣ ਜਦੋਂ ਅਸੀਂ UAE ਦੇ ਵਿੱਚ ਜਾਵਾਂਗੇ, ਜਦੋਂ ਵੀ ਦੁਬਈ ਜਾਂਦੇ ਹਾਂ, ਉਹਨਾਂ ਨੂੰ ਜੋ ਵੀ ਸਰਦਾਰ ਦੇਖੇਗਾ, ਉਹਨਾਂ ਨੂੰ ਹਰਮੀਕ ਸਿੰਘ ਦਿਖਾਈ ਦੇਗਾ ਕਿ ਉਹ ਬੰਦਾ ਬੜਾ ਅੱਛਾ ਕੰਮ ਕਰਦਾ, ਇਹ ਵੀ ਉਹਦਾ ਕੋਈ ਰਿਸ਼ਤੇਦਾਰ ਆ ਜਾਂ ਉਹਦਾ ਭੈਣ ਭਰਾ ਹੈਗਾ ਇਹ. ਮੇਰੇ ਤੋਂ ਪਹਿਲੇ ਬਹੁਤ ਅੱਛੇ ਸਿੰਘ ਇੱਥੇ ਬੈਠੇ ਨੇ, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ, ਜਿਨ੍ਹਾਂ ਕਰਕੇ ਮੈਨੂੰ ਵੀ ਰਿਸਪੈਕਟ ਮਿਲੀ. ਬਟ ਲੇਕਿਨ ਇਹ ਗੱਲ ਹੈ ਜ਼ਰੂਰ ਕਿ ਵੀ ਹੈਵ ਗੋਟ ਗੁੱਡ ਸਪੋਰਟ ਓਵਰ ਹੇਅਰ. ਸਾਨੂੰ ਕਾਫੀ ਅੱਛੇ ਤਰੀਕੇ ਨਾਲ ਦੇਖਿਆ ਜਾਂਦਾ ਇੱਥੇ, ਅਤੇ ਕਾਫੀ ਐਕਸੈਪਟੈਂਸ ਜਿਹੜੀ ਹੈਗੀ ਹੈ. ਸਾਡਾ ਇੱਥੇ ਗੁਰੂ ਘਰ ਵੀ ਹੈਗਾ, ਐਕਸੈਪਟੈਂਸ ਇਜ਼ ਔਨ ਅ ਡਿਫਰੈਂਟ ਲੈਵਲ. ਅਤੇ ਇੱਕ ਜਨਰਲ ਕੰਸੈਂਸਸ ਹੈਗਾ ਕਿ ਅਗਰ if you're a Sikh, then you're an honest person, which is a very good thing, and I think we all are responsible to keep this flame going. And anybody who comes now, later, this needs to go on. Sikhs are supposedly to be accepted as the honest tribe. ਹਰਮੀਕ ਜੀ, ਇੱਕ ਨਾ ਦਸਤਾਰ ਪਾਣੀ, ਆਈ ਹੋਪ ਮੈਂ ਕੋਈ ਲਫ਼ਜ਼ ਗਲਤ ਨਾ ਕਹਾਂ, ਬੜੀ ਵੱਡੀ ਰਿਸਪੋਂਸੀਬਿਲਿਟੀ ਹੈ. ਕਿਉਂਕਿ ਜਦੋਂ ਤੁਸੀਂ ਦਸਤਾਰ ਪਾਉਂਦੇ ਹੋ ਨਾ, ਅਗਰ ਤੁਸੀਂ ਕੁਛ ਕੰਮ ਖਰਾਬ ਕਰਦੇ ਹੋ, ਕਿਸੇ ਵੀ ਜਾਣੇ ਅਣਜਾਣੇ, ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਟੋਟਲੀ.
ਤੁਸੀਂ ਕੋਈ ਅੱਛਾ ਕਰਦੇ ਹੋ, ਕਮਿਊਨਿਟੀ ਦਾ ਨਾਮ ਅੱਛਾ ਬਣਦਾ। ਇਹਦੇ ਫਾਇਦੇ ਵੀ ਹੈ ਬਹੁਤ, ਮੈਂ ਕਹਾਂਗਾ ਫਾਇਦਾ, ਨੁਕਸਾਨ ਤਾਂ ਕੋਈ ਨਹੀਂ ਹੈਗਾ। ਨੁਕਸਾਨ ਤਾਂ ਹੈ ਜੇ ਕੋਈ ਭੈੜਾ ਕੰਮ ਹੋਵੇ ਤਾਂ। ਅਗਰ ਜੇ ਸਿੱਖ ਦੇ ਵਿੱਚ ਦੇਖਿਆ ਜਾਵੇ, ਆਪਣਾ ਰਿਲੀਜਨ 500 ਸਾਲ ਤੋਂ ਜਦੋਂ ਵੀ ਚੱਲਦਾ ਰਿਹਾ, ਸਾਡੇ 500 ਸਾਲ ਅਸੀਂ ਹਮੇਸ਼ਾ ਗੁਰੂਆਂ ਦੀ ਜੋ ਆਪਾਂ ਨੂੰ ਟੀਚਿੰਗ ਹੈਗੀ ਆ, ਅਸੀਂ ਆਪਣੀ ਸੇਵਾ ਕਰਦੇ ਆਏ ਹਾਂ, ਆਪਣੀ ਕਿਰਤ ਦੇ ਵਿੱਚੋਂ ਖਰਚਾ ਕਰਕੇ ਜੋ ਵੀ ਲੰਗਰ ਵਗੈਰਾ ਲਾਉਂਦੇ ਹਾਂ। ਲੋਕਡਾਊਨ ਦੇ ਥਰੂ ਵਿੱਚ ਤੁਸੀਂ ਦੁਬਈ ਦੇ ਵਿੱਚ, ਅਸੀਂ ਅਕਾਲ ਚੈਨਲ ਨੇ UK 'ਚ ਦਬਾ ਕੇ ਕੰਮ ਕੀਤਾ, ਹਰ ਤਰ੍ਹਾਂ ਇੰਡੀਆ 'ਚ ਬੜੀ ਸਾਡੀ ਸੇਵਾ ਕੀਤੀ ਗਈ ਹੈ। ਸੋ ਹੋ ਸਕਦਾ ਅਸੀਂ ਬੜੇ ਬਹੁਤ, ਹਾਲੇ ਵੀ ਬੜਾ ਲੰਮਾ ਸਫ਼ਰ ਹੈਗਾ, ਬੜੀ ਦੂਰ ਦੂਰ ਤੱਕ ਆਪਣਾ ਨਾਮ ਬਣਾਉਣਾ ਹੈ। ਅਸੀਂ ਜਦੋਂ ਯੂਕਰੇਨ ਗਏ ਸੀ ਉਦੋਂ ਇਹਨਾਂ ਨਾਮ ਨਹੀਂ ਸੀਗਾ, ਉਮੀਦ ਰੱਖਦਾ ਸਾਡੇ ਜਾਨਾਂ ਥੋੜ੍ਹਾ ਫਰਕ ਪਿਆ ਹੋਏਗਾ। ਇਸੇ ਤਰ੍ਹਾਂ ਹੁਣ ਜਿੱਦਾਂ ਤੁਸੀਂ ਸ੍ਰੀ ਗੁਰੂ ਆਪਣਾ ਘਰ ਖੋਲ੍ਹਦੇ ਹੋ ਸੇਂਟ ਪੀਟਰ ਦੇ ਵਿੱਚ, ਬਹੁਤ ਬਹੁਤ ਫਰਕ ਪਏਗਾ। ਅਸੀਂ ਇੱਕ ਦੋ ਬੰਦੇ ਹੈਗੇ ਜੋ ਤੁਸੀਂ ਇੱਦਾਂ ਦੇ ਕੰਮ ਕਰਦੇ, ਲੇਕਿਨ ਬੜੀ ਸੰਗਤ, ਤੁਸੀਂ ਕਹਿ ਕੇ ਬੜੇ ਸੇਵਾ, ਅਸੀਂ ਸਾਰੇ ਸੇਵਾਦਾਰ ਹੈ, ਹੋਰ ਬੜੇ ਸੇਵਾਦਾਰਾਂ ਦੀ ਲੋੜ ਹੈ। ਜ਼ਰੂਰੀ ਗੱਲ ਹੈ, ਲਾਜ਼ਮੀ ਤੌਰ ਤੇ ਜਿੰਨੇ ਵੀ ਸੇਵਾਦਾਰ ਹੋਣਗੇ ਤੇ ਇੱਕ ਤਰੀਕੇ ਨਾਲ ਇੱਕ ਕੌਮ ਰਿਪਰੈਜ਼ੈਂਟ ਚੰਗੇ ਤਰੀਕੇ ਨਾਲ ਹੋਏਗੀ। ਆਈ ਥਿੰਕ ਇਹਦੇ ਕਰਕੇ ਮੈਂ ਬਹੁਤ ਜ਼ਿਆਦਾ ਰਿਕੁਐਸਟ ਕਰਾਂਗਾ ਵਿਦ ਫੋਲਡਡ ਹੈਂਡਸ, ਗਲੋਬਲੀ ਸਾਨੂੰ ਇਸ ਚੀਜ਼ ਬਾਰੇ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ ਕਿ ਅੱਜ ਅਸੀਂ ਆਪਣੀ ਆਪਣੀ ਥਾਂ ਤੇ ਜੋ ਕੰਮ ਕਰਦੇ ਹਾਂ, ਵੀ ਆਰ ਵਰਲਡ ਓਵਰ ਰਿਨਾਊਂਡ ਟੂ ਬੀ ਹਾਰਡ ਵਰਕਿੰਗ ਕੌਮ, ਵੀ ਆਰ ਵਰਲਡ ਓਵਰ ਨੋਨ ਦੈਟ ਪ੍ਰੋਬਬਲੀ ਅਸੀਂ ਚੰਗੇ ਕੰਮ ਕਰਦੇ ਹਾਂ। ਬਹੁਤ ਸਾਰੇ ਚੰਗੇ ਅਸੀਂ ਕੰਮ ਕਰਨ ਤੋਂ ਬਾਅਦ ਇੰਡੀਵਿਜੂਅਲੀ ਕਰਦੇ ਹਾਂ। ਅੱਜ ਸਾਡਾ ਨੈਟਵਰਕ ਅਗਰ ਸਹੀ ਤਰੀਕੇ ਨਾਲ ਹੋਏ, ਅਸੀਂ ਇੱਕ ਦੂਜੇ ਨਾਲ ਕੰਪਲਾਈ ਕਰੀਏ, ਇੱਕ ਦੂਜੇ ਨੂੰ ਸਪੋਰਟ ਕਰੀਏ, ਗਲੋਬਲ ਨੈਟਵਰਕ ਇੱਦਾਂ ਦਾ ਬਣਨਾ ਚਾਹੀਦਾ ਹੈ ਕਿ ਕੌਮ ਨੂੰ ਅਗਰ ਕਿੱਥੇ ਵੀ ਲੋੜ ਹੈਗੀ ਹੈ, ਸਾਰੇ ਨਾਲ ਖੜੇ ਹੋਣ, ਸੇਵਾ ਵਾਸਤੇ ਖੜੇ ਰਹਿਣ, ਦੁਨੀਆ ਦੀ ਸੇਵਾ, ਹਿਊਮੈਨਿਟੀ ਦੀ ਸੇਵਾ ਵਾਸਤੇ ਨਾਲ ਖੜੇ ਰਹਿਣ। ਬਟ that does not happen, and that is one thing that I think that probably I have asked a couple of people who have been on the global scene as well. I said this is your responsibility, and if we cannot get everybody together, then it is always going to be a fighting kind of an approach, that a frog mentality. ਮੈਨੂੰ ਲੱਗਦਾ ਹੈ ਕਿ ਇੰਨੇ ਚੰਗੇ ਕੰਮ ਕਰਨ ਦੇ ਨਾਲ ਇੱਕ ਦੂਜੇ ਨਾਲ ਅਸੀਂ ਪੂਰੀ ਦੁਨੀਆ ਦੇ ਅੰਦਰ ਸਭ ਦੀ ਮਦਦ ਕਰਦੇ ਹਾਂ। ਇਟ ਸ਼ੁੱਡ ਬਿਗਿਨ ਫਰਮ ਅਸ, ਸਾਨੂੰ ਆਪਣੇ ਇੱਕ ਦੂਸਰੇ ਦੀ ਮਦਦ ਕਰਨੀ ਚਾਹੀਦੀ ਹੈ। ਵੀ ਸ਼ੁੱਡ ਬੀ ਪ੍ਰੋਬਬਲੀ ਹੈਵਿੰਗ ਅ ਸਸਟੇਨੇਬਲ ਮਾਡਲ ਫॉर ਆਵਰ ਕੌਮ। ਹਰਮੀਕ ਜੀ, ਹੁਣ ਜੇ ਮੈਂ ਵਾਪਸ ਮੈਂ ਸ਼ੁਰੂਆਤ ਗੱਲ ਕੀਤੀ ਸੀਗੀ, ਆਪਾਂ ਜ਼ਰਾ ਗੁਰੂ ਘਰ ਦੀ ਬਾਅਦ 'ਚ ਵੀ ਗੱਲ ਕਰਾਂਗੇ ਬਿਫੋਰ ਵੀ ਐਕਚੁਅਲੀ ਫਿਨਿਸ਼ ਦਾ ਸ਼ੋ। ਕਾਸਟ ਆਫ ਲਿਵਿੰਗ ਸਾਰੀ ਦੁਨੀਆ 'ਚ ਅਫੈਕਟ ਹੋਇਆ, ਬੜੀਆਂ ਚੀਜ਼ਾਂ ਯੂਕਰੇਨ ਦੀ ਵਾਰ ਕਰਕੇ ਹੋ ਗਈਆਂ, ਨਹੀਂ ਹੋਈਆਂ, ਲੇਕਿਨ ਹਰ ਚੀਜ਼ ਦਾ ਭਾਅ ਉੱਪਰ ਚਲੇ ਗਿਆ। ਲਾਈਫ ਇਜ਼ ਬਿਕਮਿੰਗ ਵੈਰੀ ਵੈਰੀ ਟਫ। ਤੁਸੀਂ ਗੈਸ ਦੀ ਗੱਲ ਕਰ ਲਓ, ਇਲੈਕਟ੍ਰਿਸਿਟੀ ਦੀ ਗੱਲ ਕਰ ਲਓ, ਫਿਊਲ ਦੀ ਗੱਲ ਕਰ ਲਓ, ਤੁਸੀਂ ਲਿਵਿੰਗ ਸਟੈਂਡਰਡ ਬਹੁਤ ਬਹੁਤ ਮਹਿੰਗਾ ਹੋ ਚੁੱਕਾ ਹੈ। ਹੁਣ ਆਈ ਨੋ ਯੂ ਇੱਕ ਕੰਟਰੀ ਬੜੀ ਇੱਕ ਅਮੀਰ ਕੰਟਰੀ ਮੰਨੀ ਜਾਂਦੀ ਹੈ, ਬੜੀ ਅੱਗੇ ਹੈਗੀ ਹੈ ਫਾਈਨੈਂਸ਼ੀਅਲੀ, ਬਟ ਆਮ ਸ਼ੋਰ ਕਿਸੇ ਨਾ ਕਿਸੇ ਤਰੀਕੇ ਉੱਥੇ ਵੀ ਇਫੈਕਟ ਹੋਏਗਾ ਤੁਹਾਡੇ ਬਿਜ਼ਨਸ ਨੂੰ, ਹੋਰ ਆਪਣੇ ਏਸ਼ੀਆ ਦੇ ਲੋਕਾਂ ਦੇ ਬਿਜ਼ਨਸ ਨੂੰ। ਆਈ ਥਿੰਕ ਇੱਕ ਸਸਟੇਨੇਬਲ ਮਾਡਲ ਇਸ ਤਰੀਕੇ ਦਾ ਹੁੰਦਾ ਹੈ ਕਿ ਵੈਨ ਇਟ ਇਜ਼ ਅ ਸਰਕੂਲਰ ਇਕੋਨਮੀ। ਸਰਕੂਲਰ ਇਕੋਨਮੀਜ਼ ਆਰ ਬੇਸਡ ਔਨ ਕਿ ਅਗਰ ਕੋਈ ਡੋਮਿਨੋ ਇਫੈਕਟ ਨਾ ਹੋਏ, ਇਸ ਕਰਕੇ ਇਟ ਹੈਜ਼ ਟੂ ਬੀ ਇਨਫਿਊਜ਼ਡ ਇਨਟੂ ਦ ਹੋਲ ਸਰਕਲ, ਦੈਟ ਐਵਰੀਬਡੀ ਗੈਟਸ ਦੈਮਸੈਲਫ ਟੂ ਬੀ ਕਵਰਡ। ਫਿਊਲ ਪ੍ਰਾਈਸਿਸ ਇੱਥੇ ਵੀ ਥੋੜੇ ਬਹੁਤ ਜਿਹੜੇ ਉੱਪਰ ਗਏ ਨੇ, ਇਟ ਇਜ਼ ਸਟਿਲ ਦ ਚੀਪੈਸਟ ਫਰਮ ਆਲ ਓਵਰ ਦੈਟ ਵੀ ਨੋ ਅਬਾਊਟ। Baki cost of living and everything else has also made that probably we are getting the support from the government, but also to do a fact that probably ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਉਹਦੇ ਉੱਤੇ ਵੀ ਇੱਕ percentage increase ਹੋ ਗਿਆ ਹੈ, ਜਿਸ ਕਰਕੇ ਕਿ there could be a circular movement, salaries increase ਹੋ ਰਹੀਆਂ ਲੋਕਾਂ ਦੀਆਂ। तो all of this because ਅਗਰ ਤੁਹਾਡੇ ਕੋਲ ਪੈਸੇ ਅਗਰ ਤੁਸੀਂ ਉਨੇ ਹੀ ਦੇ ਰਹੇ ਹੋ ਤੇ ਖਰਚੇ ਵੱਧ ਜਾਣਗੇ ਤੇ ਉਹ ਫਿਰ ਡਾਊਨਫਾਲ ਹੈਗਾ। ਤੇ ਇਸ ਕਰਕੇ ਇੱਥੇ ਇੱਕ ਨਵਾਂ ਇੱਕ ਜਿਹੜਾ ਸਿਸਟਮ ਜਿਹੜਾ ਚੱਲਿਆ ਹੈ ਕਿ cost of living might have gone up by a small fraction of a percentage. That's how the salaries have been relooked as well for a lot of people, as well as the business outgoing, which is to probably have the customers, they are also willing to pay a little bit extra. So it's a circular economy. ਪਰ ਯੂ ਨੋ ਜਿੱਦਾਂ ਹੁਣ ਜੇ ਆਪਾਂ ਕਾਸਟ ਆਫ ਲਿਵਿੰਗ ਦੀ ਗੱਲ ਕਰਦੇ ਹੈਗੇ ਆ, ਹਰ ਬਿਜ਼ਨਸ ਨੂੰ ਇਫੈਕਟ ਹੋਇਆ, ਔਰ ਸਪੈਸ਼ਲੀ ਕਾਸਟ ਆਫ ਲਿਵਿੰਗ ਹੁਣ ਉੱਪਰ ਚਲੇ ਗਈ ਹੈ। ਇਹ ਤੇ ਨਾ ਇੱਕ ਤਰ੍ਹਾਂ ਦਾ ਧਮਾਕਾ ਪੈ ਗਿਆ। ਪਹਿਲਾਂ ਜਦੋਂ ਲੋਕਡਾਊਨ ਦੇ ਦਰਮਿਆਨ ਬੇਸ਼ੁਮਾਰ ਬਿਜ਼ਨਸ ਬੰਦ ਹੋ ਗਏ, ਲੋਟ ਆਫ ਪੀਪਲ ਨੋਟ ਏਬਲ ਟੂ ਕਮ ਬੈਕ ਐਂਡ ਰੀਓਪਨ ਦੇਅਰ ਬਿਜ਼ਨਸਿਸ। ਜਿਨ੍ਹਾਂ ਨੇ ਸਰਵਾਈਵ ਕਰ ਲਿੱਤਾ ਉਹਨਾਂ ਲਈ ਬੜਾ ਮੁਸ਼ਕਿਲ ਹੈ ਕਿ ਉਹ ਵਾਪਸ ਆਪਣੇ ਪੈਰਾਂ 'ਤੇ ਖੜੇ ਹੋਣਾ। 2-2.5 ਸਾਲ ਦਾ ਫਰਕ ਪੈ ਜਾਣਾ, ਇਨਕਮ ਬਹੁਤ ਜ਼ੀਰੋ ਤੱਕ ਚਲੇ ਜਾਣੀ। ਕਈ ਮੁਲਕਾਂ 'ਚ ਜੇ UK ਦੀ ਗੱਲ ਕਰਾਂ, ਗੌਰਮੈਂਟ ਨੇ ਬੜੀ ਮਦਦ ਕੀਤੀ ਹੈ, ਲੇਕਿਨ ਤੁਸੀਂ ਉਹਦੇ ਬਾਵਜੂਦ ਇੰਨੇ ਹਿੱਟ ਹੋਏ ਹੋ ਫਾਈਨੈਂਸ਼ੀਅਲੀ ਬਿਜ਼ਨਸ ਦੇ ਵਿੱਚ, ਪਰ ਤੁਸੀਂ ਇੱਦਾਂ ਦੇ ਪ੍ਰੋਜੈਕਟ ਲੈ ਕੇ ਆਉਂਦੇ ਪਏ ਹੋ। ਇਹ ਤੁਹਾਨੂੰ ਨਾ ਤੁਸੀਂ ਨਾ ਤੁਹਾਨੂੰ ਬਣਦਾ ਕਿ ਅਸੀਂ ਤੁਹਾਨੂੰ ਇਹਦੀ ਵਧਾਈ ਦੇਈਏ। ਥੈਂਕ ਯੂ ਸੋ ਮਚ। ਹਰ ਜਿਹੜੀ ਚੀਜ਼ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੀ ਹੈ, ਉਹਨੂੰ ਦੇਖਣ ਦਾ ਨਜ਼ਰੀਆ ਜਿਹੜਾ ਹੈ ਉਹ ਬਹੁਤ ਇੰਪੋਰਟੈਂਟ ਹੁੰਦਾ। ਤੇ ਵਟ ਐਵਰ ਦੈਟ ਪ੍ਰੋਬਬਲੀ ਆਈ ਐਂਡ ਮਾਈ ਟੀਮ, ਵਟ ਐਵਰ ਦੈਟ ਵੀ ਹੈਵ ਸੀਨ, 2.5 ਸਾਲ 2 ਸਾਲ ਸਭ ਵਾਸਤੇ ਪ੍ਰੋਬਲਮਸ ਹੈ, ਪ੍ਰੋਬਲਮਸ ਖਤਮ ਨਹੀਂ ਹੁੰਦੀਆਂ। ਇਟ ਇਜ਼ ਅ ਮਾਈਂਡਸੈਟ ਦੈਟ ਚੇਂਜਸ।
ਤੁਸੀਂ ਐਕਸੈਪਟ ਕਰਦੇ ਹੋ, ਐਕਸੈਪਟ ਕਰਨ ਦੇ ਨਾਲ ਤੁਸੀਂ ਆਪਣੀ ਐਕਸਪੈਕਟੇਸ਼ਨਸ ਨੂੰ ਚੈੱਕ ਦੇ ਅੰਦਰ ਰੱਖਦੇ ਹੋ ਤੇ ਮਿਜ਼ਰੀ ਜਿਹੜੀ ਘੱਟ ਹੋ ਜਾਂਦੀ ਹੈ ਨਾਲ। ਅਗਰ ਇਫ ਯੂ ਆਰ ਗੋਇੰਗ ਟੂ ਬੀ ਇਨ ਦ ਪਲੇ, ਤੁਸੀਂ ਕੋਈ ਵੀ ਕੰਮ ਕਰਦੇ ਹੋ ਉਹਦੇ ਨਾਲ ਰਸਤੇ ਜਿਹੜੇ ਨਜ਼ਰ ਆਉਂਦੇ ਨੇ, ਥੀਸ ਆਰ ਯੋਰ ਚੋਇਸਿਸ ਦੈਟ ਯੂ ਮੇਕ। There's a choice that you can make, either to probably look at it that probably you cannot do it, or there's a choice that you can actually do it in a better way, in a better version. So I think बहुत सारी चीज़ां मैं मान सकता mentally ਜਿਹੜਾ ਇੱਕ ਇਨਸਾਨ ਦੀ ਟਫਨੈਸ ਹੁੰਦੀ ਹੈ ਉਹ ਬਹੁਤ ਰੋਲ ਪਲੇ ਕਰਦੀ ਹੈ, ਬਿਲੀਫ ਬਹੁਤ ਰੋਲ ਪਲੇ ਕਰਦਾ ਹੈ। That is where probably I think a lot of people have accepted and a lot of people have come back as well. As tourism industry was the biggest hit today, when I hear that probably Emirates flights have been like asked to curb its 6 flights a day because in the traffic ਅਸੀਂ ਨਹੀਂ ਦੇਖ ਸਕਦੇ summers in the, I think it's a good problem to have rather than have a problem that people can't travel. So things are coming back. I think it is to do with the एक collaborative mindset होना, एक understand करना कि whatever the probably is happening has to have a solution to it rather than getting ourselves inclined and entangled into the problem mode. So I think we are going to only get better from here. ਹਮੀਕ ਜੀ ਮੈਂ ਆਪਾਂ ਕਾਫੀ ਦੇਰ ਦੇ ਜਾਣ ਪਛਾਣ ਆਪਣੀ 8-10 ਸਾਲ ਦੀ ਗੱਲ ਹੈਗੀ ਹੈ। ਜਦੋਂ ਵੀ ਮੈਂ ਤੁਹਾਨੂੰ ਮਿਲਿਆ, ਜਦੋਂ ਵੀ ਦੇਖਿਆ, ਯੂ ਸੱਚ ਅ ਹੰਬਲ ਮੈਨ। ਜੋ ਮੇਰੇ ਜ਼ੁਬਾਨ ਤੋਂ, ਮੇਰੇ ਦਿਲ ਤੋਂ ਕੋਈ ਗੱਲ ਨਿਕਲਦੀ ਹੈ, ਇਹ ਹਕੀਕਤ ਨਿਕਲਦੀ ਹੈ ਕਿਉਂਕਿ ਤੁਸੀਂ ਡਿਜ਼ਰਵ ਕਰਦੇ ਹੋ। ਦਿਸ ਇਜ਼ ਹਾਊ ਆਈ ਫਾਈਂਡ ਯੂ ਅ ਵੰਡਰਫੁਲ ਹਿਊਮਨ ਬੀਇੰਗ। ਯੂ ਆਰ ਗਰਾਊਂਡਡ ਫੁਲੀ। ਤੁਸੀਂ ਕਦੀ ਇੱਦਾਂ ਦਾ ਨਹੀਂ ਕਰਦੇ। ਆਪਣਾ ਧਰਮ ਸਮਝ ਕੇ, ਆਪਣੀ ਸੇਵਾ ਸਮਝ ਕੇ ਤੁਸੀਂ ਜੋ ਵੀ ਕੰਮ ਕਰੀ ਜਾ ਰਹੇ ਹੈਗੇ ਹੋ। ਅਤੇ ਮੈਂ ਜਦੋਂ ਕਹਿੰਦਾ ਹੁੰਦਾ ਕਿ ਤੁਸੀਂ ਨਾ ਬੰਦੇ ਦੀ ਐਡਵਾਈਸ, ਮੇਰੇ ਵਰਗੇ ਦੀ ਐਡਵਾਈਸ 'ਤੇ ਕੀ ਕੰਮ ਹੋਣੀ ਹੈ, ਬਿਕੋਜ਼ ਹਮੀਕ ਜੀ ਤਾਂ ਬੜੇ ਐਕਸਪੀਰੀਅੰਸ ਲਾਈਫ ਦੇ, ਬੜੀ ਯੰਗ ਏਜ ਇਹਨਾਂ ਨੇ ਵਾਪਸ ਬਿਜ਼ਨਸ ਡਿੱਗ ਕੇ ਖੜੇ ਹੋਏ ਨੇ ਵਾਪਸ। ਸੋ ਅਗਰ ਇੱਦਾਂ ਦਾ ਬੰਦਾ ਤੁਹਾਨੂੰ ਐਡਵਾਈਸ ਦਿੰਦਾ, ਕੋਈ ਨਾ ਕੋਈ ਗੱਲ ਇੱਦਾਂ ਦੀ ਤੁਹਾਡੇ ਦਿਲ ਨੂੰ ਲੱਗ ਜਾਏਗੀ ਕਿ ਸ਼ਾਇਦ ਤੁਹਾਡੀ ਜ਼ਿੰਦਗੀ ਬਦਲ ਸਕਦੇ ਆ। ਲਵਰਸ ਵੀ ਤੁਹਾਨੂੰ ਮਿਲ ਜਾਣ, ਉਹ ਵੀ ਇੱਕ ਤਰ੍ਹਾਂ ਦਾ ਇਨਕਰੇਜਮੈਂਟ ਮਿਲਦੀ ਹੈ। ਜ਼ਰੂਰੀ ਨਹੀਂ ਕਿ ਪੈਸੇ ਨਾਲ ਹੀ ਮਦਦ ਹੁੰਦੀ ਹੈ। ਹਰਮੀਕ ਜੀ, ਮੈਂ ਚਾਹਾਂਗਾ ਕਿ ਟੇਕ ਯੂਰ ਟਾਈਮ, ਆਪਣੇ ਵੰਡਰਫੁਲ ਤੁਸੀਂ ਜੋ ਵੀ ਐਡਵਾਈਸ ਦੇਣੀ ਚਾਹੁੰਦੇ ਹੋ ਸੰਗਤ ਨੂੰ, ਵਰਲਡ ਵਾਈਡ ਦੁਨੀਆ ਨੂੰ ਕੀ ਕਹਿਣਾ ਚਾਹੁੰਦੇ ਹੋ, ਜੋ ਵੀ ਤੁਸੀਂ ਅਚੀਵ ਕਰਦੇ ਹੋ, ਥੋੜ੍ਹਾ ਜਿਹਾ ਸੀਕ੍ਰੇਟ ਪਤਾ ਲੱਗੇ ਕਿ ਰੱਬ ਨੇ ਤੁਹਾਨੂੰ ਇਹ ਕਿਸ ਤਰ੍ਹਾਂ ਐਟੀਟਿਊਡ ਦਿੱਤਾ ਹੈਗਾ ਕਿ ਬੀਇੰਗ ਅ ਵੰਡਰਫੁਲ ਮੈਨ, ਔਰ ਤੁਸੀਂ ਅੱਛੇ ਕੰਮ ਕਰਦੇ ਹੋ। ਮੈਂ ਹਲੇ ਕੰਮ ਕਰਦਾ ਬਟ ਆਈ ਐਮ ਸਟਿਲ ਵਰਕ ਇਨ ਪ੍ਰੋਗਰੈਸ, ਅਤੇ ਮੈਂ ਹਲੇ ਅਚੀਵਮੈਂਟਸ ਦੇ ਉੱਤੇ ਕੋਈ ਮੇਰੀ ਕੋਈ ਇਹੋ ਜਿਹੀ ਅਚੀਵਮੈਂਟ ਨਹੀਂ ਹੈਗੀ। ਬਟ ਵਾਟ ਆਈ ਡੂ ਇਜ਼ ਵੈਰੀ ਇੰਪੋਰਟੈਂਟ ਕਿ ਮੈਂ ਇੱਕ ਆਪਣੀ ਜਿਹੜੀ ਇੱਕ ਫੇਥ ਦੇ ਨਾਲ ਜੁੜਿਆ ਹੋਇਆ, ਦੈਟ ਗਿਵਸ ਮੀ ਅ ਲੋਟ ਆਫ ਪੀਸ। ਪੀਸ ਹੋਣਾ ਬਹੁਤ ਇੰਪੋਰਟੈਂਟ ਹੈ ਬਿਕੋਜ਼ ਪੀਸਫੁਲ, when your mind is peaceful, you can take the right decisions, you can actually look at things in a different perspective, positive manner. Aj mental strength, mental health, we talk about all the health issues everybody has got, but the biggest what I've seen is that we always forget about our mental health. Our health is dependent on our mental health. ਅੱਜ ਮੈਂਟਲ ਹੈਲਥ ਨਾ ਹੋਣ ਕਰਕੇ ਨੈਗੇਟਿਵਿਟੀ ਆਉਂਦੀ ਹੈ, ਬਹੁਤ ਸਾਰੀ ਚੀਜ਼ਾਂ ਪ੍ਰੋਬਲਮਸ ਦੇ ਉੱਤੇ ਜਾ ਕੇ ਜਦ ਅਸੀਂ ਫਸ ਜਾਂਦੇ ਹਾਂ ਤਾਂ ਵੀ ਗਿਵ ਅਪ, and we give up and body starts to react as well on that particular basis. I think mental fitness is very important. Mental fitness is not about that ਤੁਸੀਂ ਕਿਸੇ ਜਿਮ ਜਾਂਦੇ ਹੋ ਜਾਂ ਤੁਸੀਂ ਕਿਧਰੇ ਜਾ ਕੇ ਤੁਹਾਨੂੰ ਇਸ ਸ਼ੈਲਫ ਉੱਤੇ ਤੁਹਾਨੂੰ ਕੋਈ ਨਜ਼ਰ ਆ ਜਾਂਦਾ ਕਿ ਇਹ ਦਵਾਈ ਖਾਣ ਦੇ ਨਾਲ ਹੁੰਦਾ। No, it is to get a self belief that is important. Look out for the small things that is around you. एक छोटा जिहा cup of coffee in the morning gives you that kind of positivity. Look out for small little drops of happiness. That is where probably we need to probably get ourselves back onto the track of all the misery that we have seen, such a disaster that the world came to a pause right now. And trust me, not everybody has recovered. Everybody still requires that kindness. And when we are in a state of peace, we can pass the kindness which always will be multiplied and coming back to us. Work-wise, I think progressive, हर कोई सोचता है कि, but then again, there's no shortcuts in life. Do not expect that probably anything that you see right now is going to happen the very, very day. The kind of perseverance that is required is not about falling down. Falling down is not a crime, but not getting up is a crime. अगर ਤੁਸੀਂ ਗਿਰ ਜਾਂਦੇ ਹੋ, ਡਿੱਗ ਜਾਂਦੇ ਹੋ, ਕੋਈ ਗੱਲ ਨਹੀਂ, ਲੇਕਿਨ ਉੱਠੋਗੇ ਨਹੀਂ, ਇਹ ਬਹੁਤ ਵੱਡਾ ਕ੍ਰਾਈਮ ਹੈ। ਅੱਜ ਆਪਣੀ ਰਿਸਪੌਂਸਿਬਿਲਿਟੀ, ਆਪਣੀ ਮੈਂਟਲ ਹੈਲਥ ਦਾ ਅਗਰ ਤੁਸੀਂ ਇੱਕ ਤਰੀਕੇ ਨਾਲ, if you have the willpower, I do not see कि what cannot be achieved. If it is logical, if it has got something that probably you are putting in your heart and your effort, I don't think that probably there is any kind of closure. And they will always be where probably अगर ਤੁਸੀਂ ਕੋਈ ਇੱਕ ਪਾਣੀ ਦਾ ਬਹਾਵ ਦੇਖਦੇ ਹੋ, ਜਿਹੜਾ ਤੁਹਾਡਾ ਬਹਾਵ ਇੰਨਾ ਸਟਰੋਂਗ ਹੋਣਾ ਚਾਹੀਦਾ ਹੈ ਕਿ ਦੀਵਾਰਾਂ ਵੀ ਟੁੱਟ ਜਾਂਦੀ ਹੈ। You get a small hole and the water seeps out from there. So you are not going to be stopped. Only thing that can stop is you.
and I don't think that probably we want to do that. It's good ਕਿ ਅਸੀਂ ਇਹ ਸਭ ਚੀਜ਼ਾਂ ਸੋਚਦੇ ਹਾਂ, ਸੁਣਦੇ ਹਾਂ, ਕੋਟਸ ਪੜ੍ਹਦੇ ਹਾਂ, ਕਿਤਾਬਾਂ ਪੜ੍ਹਦੇ ਹਾਂ। ਜਦ ਤੱਕ ਅਸੀਂ ਇਹਨੂੰ ਅਡਾਪਟ ਨਹੀਂ ਕਰਾਂਗੇ, ਸਾਡੀ ਜ਼ਿੰਦਗੀ ਦੇ ਅੰਦਰ ਚੇਂਜਸ ਨਹੀਂ ਆਉਣੇ। आज वर्ल्ड एक ऐसी मुकाम पे है where people look at problems, but I'm telling you there's so many inspirational stories that will tell you there's a lot of opportunity right now. There's a lot of opportunity that has got a blank canvas, and we can all look at that kind of creativity towards what we can do, including even if you are doing the smallest of the things. You have to be the best in what you do. Put your heart, put your effort, and you can grow. ਹਮੀਕ ਜੀ, ਬਿਕੋਜ਼ ਮੈਨੂੰ ਬਹੁਤ ਕੁਛ ਆਪਣੇ ਤੁਹਾਡੇ ਬਾਰੇ ਪਤਾ, ਬਿਕੋਜ਼ ਮੈਂ ਤੁਹਾਡੇ ਨਾਲ ਸ਼ੋਅ ਵਗੈਰਾ ਕਰਦਾ ਰਿਹਾ 8-9 ਸਾਲਾਂ ਦੇ ਵਿੱਚੋਂ। ਇੱਕ ਟਾਈਮ ਦੇ ਵਿੱਚ ਤੁਸੀਂ ਟੋਟਲੀ ਡਾਊਨ ਸੀਗੇ, ਐਂਡ ਯੂ ਐਂਡ ਆਈ ਡੋਂਟ ਫੀਲ ਐਨੀਥਿੰਗ ਉਹਦੇ ਕੁਛ ਖਰਾਬ ਗੱਲ ਕਰਨ ਨਾਲ। ਤੁਸੀਂ ਓਪਨਲੀ ਗੱਲ ਕਰਦੇ ਹੋ। ਯੂ ਹੈਵ ਗੋਟ ਅਪ ਐਂਡ ਯੂ ਮੇਡ ਯੂਰਸੈਲਫ ਅਗੇਨ। there must be a lot of difficult times. ਤੁਸੀਂ ਆਪਣੇ difficult time ਹੀ ਦੱਸਿਆ ਕਿ you didn't have money to travel in a bus to go home, and you used to walk miles and miles ਆਪਣੇ ਹੀਟ ਦੇ ਵਿੱਚ ਦੁਬਈ ਤੁਸੀਂ ਟਰੈਵਲ ਕਰਦੇ ਸੀਗੇ। ਯੂ ਮਸਟ ਹੈਵ ਲਰਨਡ ਅ ਲੋਟ ਤੁਹਾਡੇ ਐਕਸਪੀਰੀਅੰਸ ਕੋਲੋਂ, ਪਰ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਦਿਲ 'ਚ ਕੋਈ ਬਿਟਰਨੈਸ ਹੈਗਾ, ਉਹ ਯੂ ਮੂਵਡ ਅਵੇ, ਐਂਡ ਹੁਣ ਜਿੱਦਾਂ ਤੁਹਾਡੇ ਥੋਟ ਪੋਜ਼ੀਟਿਵ ਹੈਗੇ ਆ, ਉਹ ਕਿੱਥੋਂ ਤੁਹਾਨੂੰ ਮਿਲੀ ਹੈ ਪੋਜ਼ੀਟਿਵ ਥੋਟ? ਪੋਜ਼ੀਟਿਵ ਥਾਟਸ, ਜਦੋਂ ਤੁਸੀਂ ਕੋਈ ਚੀਜ਼ ਛੋਟੀ ਚੀਜ਼ਾਂ ਦੇ ਉੱਤੇ ਐਕਸਪੈਕਟੇਸ਼ਨਸ ਰੱਖਦੇ ਹੋ ਜਾਂ ਛੋਟੀ ਖੁਸ਼ੀਆਂ ਨੂੰ ਐਕਸੈਪਟ ਕਰਦੇ ਹੋ, ਦੈਟ ਮੇਕਸ ਯੂ ਫॉर ਅ ਲੌਂਗਰ ਟਰਮ ਫॉर ਅ ਬਿਗਰ ਥਿੰਗ ਐਜ਼ ਵੈਲ। ਮੈਂ ਆਪਣੀ ਜ਼ਿੰਦਗੀ ਦੇ ਪੁਰਾਣੇ ਜਿਹੜੇ 20-22 ਸਾਲ ਦੀ ਗੱਲ ਕਰਾਂ ਤੇ ਕਾਫੀ ਪ੍ਰੋਬਲਮਸ ਹੈਗੀ ਸੀ, ਲੇਕਿਨ ਉਹ ਪ੍ਰੋਬਲਮਸ ਖਤਮ ਨਹੀਂ ਹੁੰਦੀਆਂ, ਲੇਕਿਨ ਸਹਿਨ ਸ਼ਕਤੀ ਵੱਧ ਜਾਂਦੀ। ਨਾਓ ਯੂ ਹੈਵ ਗॉट ਦੈਟ ਗ੍ਰਿਟ ਕਿ ਤੁਸੀਂ ਫੇਸ ਕਰ ਸਕਦੇ। ਅੱਜ ਅਗਰ ਮੈਂ ਆਪਣੇ ਲਾਈਫ ਸਪੈਨ ਦੀ ਇੱਥੇ ਗੱਲ ਕਰਾਂ, ਮਾਈ ਵਰਕ ਸਪੈਨ, I have faced 3 recessions and 1 pandemic. On that, there have been times where probably I had no face to even face my own team because everything is clogged. But that's when you get up. That's when you actually can face it, because then sari cheezan hon to baad now you are addressing things rather than actually closing down. ਤੇ ਮੈਂ ਇਸ ਚੀਜ਼ ਨੂੰ ਸਮਝਦਾ, ਬਿਟਰਨੈਸ ਨਹੀਂ ਆਉਂਦੀ, ਲੇਕਿਨ ਇੱਕ ਤਰੀਕੇ ਨਾਲ ਸਹਿਨ ਸ਼ਕਤੀ ਜਿਹੜੀ ਵੱਧਦੀ ਹੈ, that goes a long way. When you face that, probably your fear is gone. ਕਿ ਇੱਕ ਵਾਰੀ ਜੰਪ ਮਾਰਨ ਤੋਂ ਬਾਅਦ, ਥੱਲੇ ਜਾਣ ਤੋਂ ਬਾਅਦ, ਡਿੱਗਣ ਤੋਂ ਬਾਅਦ ਤੁਸੀਂ ਉੱਠ ਜਾਂਦੇ ਹੋ, ਫਿਰ ਤੁਹਾਨੂੰ ਦੁਬਾਰਾ ਉਹ ਉਸ ਤਰੀਕੇ ਦੀ ਪੇਨ ਨਹੀਂ ਹੁੰਦੀ ਹੈ। ਯੂ ਕੈਨ ਗੈਟ ਅਪ ਕੁਇਕਰ। ਸੋ ਆਈ ਥਿੰਕ ਦੇयर इज नो ਬਿਟਰਨੈਸ, ਦੇयर इज ਆਲਵੇਜ਼ ਅ ਲਰਨਿੰਗ, ਐਂਡ that learning has helped me to be mentally strong, and that mental health and mental strength gives me a lot of courage that even if it is going to be in the same kind of a language that probably I believe, and that is from the kind of following that I have, कि 1.25 लाख से एक लड़ाओ, then that is the kind of feeling that I get. Problems, no problem. I am standing and I'll face it. I'm not going to show my back. Harmeek ji, you know, मैं हमेशा कई जन कि मेरा बड़ा सोच करता कोई ना कोई ਕਿਹੜਾ ਸਵਾਲ ਪੁੱਛਣਾ ਹੈ। ਜਦੋਂ ਤੁਸੀਂ ਬਾਲੀਵੁੱਡ 'ਚ ਪਿਕਚਰਾਂ ਦੇਖਦੇ ਹੋ ਜਾਂ ਸੀਰੀਅਲ ਦੇਖਦੇ ਹੈਗੇ ਹੋ, ਉਹਦੀ ਆਲਵੇਜ਼ ਤੁਸੀਂ ਨਾ ਉਹ ਡਰਾਮਾਟਾਈਜ਼ ਕੀਤਾ ਹੁੰਦਾ, ਉਹਦੀ ਹੈਪੀ ਐਂਡਿੰਗ ਦੇਖਦੇ ਹੋ ਤੁਸੀਂ। ਪਰ ਤੁਹਾਡੀ ਜਿਹੜੀ ਲਾਈਫ ਦੀ ਸਟੋਰੀ ਇੱਕ ਰੀਅਲ ਹੈਗੀ ਹੈ, ਹਕੀਕਤ ਹੈਗੀ ਹੈ, ਐਂਡ ਇਟਸ ਸਮਥਿੰਗ ਪੀਪਲ ਨੀਡ ਟੂ ਅੰਡਰਸਟੈਂਡ ਕਿ ਆਪਣੇ ਢੇਰੀ ਨਾ ਚਾਹੋ, ਬੀ ਪੋਜ਼ੀਟਿਵ, ਦੇਰ ਇਜ਼ ਆਲਵੇਜ਼ ਅ ਲਾਈਟ ਐਂਡ ਆਫ ਦ ਟਨਲ। ਹਰਮੀਕ ਜੀ, ਮੈਂ ਚਾਹਾਂਗਾ ਕਿ ਤੁਸੀਂ ਹੁਣ ਬਹੁਤ ਟਾਈਮ ਥੋੜ੍ਹਾ ਰਹਿ ਗਿਆ, 5 ਮਿੰਟ, ਆਪਣਾ ਜਿਹੜਾ ਸੇਂਟ ਪੀਟਰਸ ਗੁਰੂ ਘਰ ਖੋਲ੍ਹਦਾ, ਲੈਟਸ ਟੱਚ ਡਾਊਨ ਔਨ ਦੈਟ। ਉਹਦਾ ਥੋੜ੍ਹਾ ਬਹੁਤਾ ਤੁਸੀਂ ਮਿਡ ਸੈਪਟੰਬਰ 'ਚ ਕਿਹਾ ਸੀਗਾ, ਅਤੇ ਬਾਕੀ ਮੈਂ ਜੇ ਅਸੀਂ ਸੰਗਤ ਨੂੰ ਇਨਵਾਈਟ ਕਰਾਂਗੇ, ਜਿੱਥੇ ਵੀ ਦੁਨੀਆ 'ਚ ਤੁਸੀਂ ਬੈਠੇ ਹੋ, ਸਪੈਸ਼ਲੀ UK ਜਾਂ ਯੂਰਪ ਦੇ ਵਿੱਚ ਜਿਹੜੇ ਨੇੜੇ ਹੈਗੇ ਆ, ਹੋਰ ਵੀ ਕਿਤੋਂ ਆਉਣਾ ਚਾਹੀਦਾ, ਅਸੀਂ ਜਿੰਨੀ ਮਦਦ ਹੋ ਸਕੇਗੀ ਕਰਾਂਗੇ। ਅਸੀਂ ਅਰੇਂਜ ਨਹੀਂ ਕਰ ਰਹੇ ਟ੍ਰਿਪ ਵਗੈਰਾ, ਪਰ ਤੁਹਾਨੂੰ ਦੱਸਦੇ ਰਹਾਂਗੇ ਡੇਟ ਕਿ ਜਦੋਂ ਤੁਸੀਂ ਟ੍ਰਿਪ ਬਣਾਉਣਾ ਹੈ। ਵੰਡਰਫੁਲ ਅਪਰਚੂਨਿਟੀ ਇਨ ਯੂਰ ਲਾਈਫ ਟਾਈਮ। ਨਵਾਂ ਗੁਰੂ ਘਰ ਖੁੱਲ੍ਹਦਾ, ਤੁਹਾਡਾ ਵੀ ਨਾਮ ਇੱਕ ਦਫਾ ਹਿਸਟਰੀ ਜਾਏਗਾ। ਜਦੋਂ ਗੁਰੂ ਘਰ ਖੋਲ੍ਹਿਆ ਸੀ, ਯੂ ਵਰ ਦ ਫਸਟ ਵਨ ਟੂ ਉੱਥੇ ਆਪਣੀ ਰਿਸਪੈਕਟ ਦੇਣ ਲਈ। ਕੁਛ ਥੋੜ੍ਹਾ ਬਹੁਤਾ ਟੱਚ ਡਨ ਕਰੋ ਉਹਦੇ 'ਤੇ। ਜੋ ਵੀ ਹੁਣ ਨੈਕਸਟ ਸਟੇਜਸ, ਨੈਕਸਟ ਸਟੈਪਸ ਜਿਹੜੇ ਹੋ ਰਹੇ ਨੇ, we will keep everybody informed. We'll keep everybody informed on how the travel would be, all of the things and the dates as well. We have good sort of support from you guys, so it will be also been given out globally that ਜੇ ਕਿਸੇ ਨੇ ਕੋਈ ਆਣਾ ਹੈ, ਅਸੀਂ ਆਪਣੀ ਤਰਫੋਂ ਇੱਥੇ ਦੇ ਵਾਸਤੇ ਹੈਲਪਲਾਈਨ ਨੰਬਰਸ ਵੀ ਅਸੀਂ ਅਨਾਉਂਸ ਕਰਾਂਗੇ। if anybody wants to, Indian consulate and the local government over here are also going to be probably supporting us. Global kind of an approach has been taken. They also want to do a good kind of a media event where they want to show how they have accepted and embraced another culture, how tolerant the society is. So I think we will keep everybody posted on that on a regular basis. We are going to be opening up certain social handles as well, so people actually get themselves to be aligned that what is it, and progressive as well.
ਐਂਡ ਬਾਕੀ ਜਦੋਂ ਇਹ ਇਵੈਂਟ ਦੇ ਤਰੀਕੇ ਨਾਲ ਨਹੀਂ ਦੇਖਿਆ ਜਾ ਰਿਹਾ, ਇੱਕ ਬਹੁਤ ਵੱਡਾ ਇੱਕ ਮੁਕਾਮ ਹਾਸਿਲ ਹੈਗਾ ਤੇ ਮੈਂ ਦਾਸ ਹੋਣ ਦੇ ਕਰਕੇ ਮੈਂ ਸਿਰਫ ਕਹਿ ਸਕਦਾ ਜੀ ਆਇਆਂ ਨੂੰ। ਮੈਂ ਉੱਥੇ ਮਿਲਾਂਗਾ ਤੁਹਾਨੂੰ, ਉੱਥੇ ਮੈਂ ਉੱਥੇ I will make sure that anybody who's coming, they are been given all the kind of comfort and the kind of things that probably could be. So travel information and everything else will be passed on, and things that probably on the dates will be also been announced properly. ਹਰਮੀਕ ਜੀ, ਦਿਸ ਇਜ਼ ਵੰਡਰਫੁਲ ਮੈਸੇਜ ਤੁਸੀਂ ਦਿੱਤਾ ਹੈ, ਕਿਉਂਕਿ ਅਸੀਂ ਜਦੋਂ ਵੀ ਹਰਮੀਕ ਸਿੰਘ ਨੇ ਕਿਹਾ ਅਸੀਂ ਹੈਲਪਲਾਈਨ ਰੱਖਾਂਗੇ, ਤੁਹਾਨੂੰ ਇਸ ਤਰ੍ਹਾਂ ਨਹੀਂ ਕਿ ਦੱਸ ਦਾ ਡੇਟ 'ਤੇ ਤੁਸੀਂ ਆਪੇ ਕਰੋ, ਹਰ ਤਰ੍ਹਾਂ ਦਾ ਤੁਹਾਨੂੰ ਗਾਈਡ ਕੀਤਾ ਜਾਏਗਾ, ਹਰ ਤਰੀਕੇ ਦਾ ਆਪਣੇ ਦਿਮਾਗ 'ਚ ਰੱਖ ਕੇ ਤੁਹਾਨੂੰ ਰਹਿਣਾ ਕਿੱਦਾਂ, ਖਾਣਾ ਪੀਣਾ ਕਿੱਦਾਂ ਹੈਗਾ, ਕਿਸ ਤਰ੍ਹਾਂ ਦੀ ਫੈਸਿਲਿਟੀ ਤੁਹਾਨੂੰ ਚਾਹੀਦੀ ਹੈਗੀ ਹੈ, ਉੱਦਾਂ ਦੀ ਤੁਹਾਨੂੰ ਅਸੀਂ ਹੈਲਪਲਾਈਨ ਦੇ ਥਰੂ ਟਿਕਟਿੰਗ ਵਗੈਰਾ ਦਾ ਹੋਏਗਾ, ਤੁਹਾਨੂੰ ਗਾਈਡ ਕਰਾਂਗੇ ਕਿੱਦਾਂ ਕਰਨਾ ਹਰ ਤਰ੍ਹਾਂ ਦਾ। ਅਤੇ ਉਹਦੇ ਬਾਰੇ ਅਸੀਂ ਸ਼ੋਅ ਵੀ ਕਰਦੇ ਰਹਾਂਗੇ। ਹਾਲੇ ਸੈਪਟੰਬਰ ਮਿਡ 'ਚ ਹੈਗਾ, ਥੋੜ੍ਹਾ ਬਹੁਤਾ ਟਾਈਮ ਪਿਆ, ਬਾਕੀ ਅਸੀਂ ਮੇ ਵੀ ਫੇਸਬੁੱਕ ਦੇ ਉੱਪਰ ਵੀ ਹੈਲਪਲਾਈਨ ਦੱਸਾਂਗੇ। ਤਾਂ ਹਰਮੀਕ ਜੀ, ਬਹੁਤ ਅੱਛਾ ਆਈਡੀਆ ਕਿ ਅਸੀਂ ਸੰਗਤ ਨੂੰ ਗਾਈਡ ਕਰੀਏ, ਉਹਨਾਂ ਨੂੰ ਇਨਕਰੇਜ ਕਰੀਏ ਕਿ ਜੋ ਤੁਸੀਂ ਹਾਰਡ ਵਰਕ ਪਾ ਰਹੇ ਹੋ, ਇੱਕ ਆਪਣਾ ਕਮਿਊਨਿਟੀ ਦਾ ਨਾਮ ਬਣਾ ਰਹੇ ਹੋ, ਬੜਾ ਵੱਡੀ ਗੱਲ ਹੈ ਕਿ ਤੁਸੀਂ ਸੇਂਟ ਪੀਟਰ ਦੇ ਵੀ ਗੁਰੂ ਘਰ ਖੁੱਲ੍ਹਿਆ ਆਪਣਾ ਨਵਾਂ ਫਸਟ ਟਾਈਮ ਔਰ ਸਾਨੂੰ ਨਾ ਫਸਟ ਟਾਈਮ ਦਰਸ਼ਨ ਕਰਨੇ ਚਾਹੀਦੇ ਨੇ। ਤੁਹਾਡੇ ਦਿਲ 'ਚ ਸੈਟਿਸਫੈਕਸ਼ਨ ਹੋ ਗਈ ਕਿ ਵੀ ਜਦੋਂ ਗੁਰੂ ਘਰ ਖੁੱਲ੍ਹਿਆ ਸੀ ਮੈਂ ਉਦੋਂ ਪਹੁੰਚਿਆ ਸੀ, ਮੈਂ ਉੱਥੇ ਗਿਆ ਸੀਗਾ। ਇਟ ਜਸਟ ਦੈਟ ਫੀਲਿੰਗ ਅਗੇਨ। It's a very proud feeling. It's a very satisfying feeling. It's a very feeling of being a sevadar and being a chosen sevadar. I thank again to you that this is reaching out to a lot of people through you. ਬਾਕੀ ਜਿਹੜੀ ਸੰਗਤ ਜਿਹੜੀ ਸੁਣ ਰਹੀ ਹੈ, ਜਿਹੜੀ ਸੰਗਤ ਇਸ ਤੋਂ ਜੁੜੀ ਵੀ ਪਹਿਲੇ ਵੀ ਜੁੜੀ ਹੈ, ਮੈਂ ਸਭ ਦਾ ਸ਼ੁਕਰਾਨਾ ਕਰਦਾ ਕਿ ਇਸ ਚੀਜ਼ ਬਾਰੇ ਤੁਹਾਡੇ ਦੁਆਵਾਂ, ਤੁਹਾਡੇ ਜਿਹੜੀ ਬਲੈਸਿੰਗਸ ਦੇ ਨਾਲ ਰਹੀਆਂ ਤੇ ਰਹਿਣੀ ਚਾਹੀਦੀਆਂ। ਐਂਡ ਯੂ ਆਰ ਮੋਰ ਦੈਨ ਵੈਲਕਮ ਬਿਕਾਜ਼ ਇਟ ਇਜ਼ ਅਗੇਨ ਸਮਥਿੰਗ that probably is not my initiative. It is the COM, the star ਉੱਥੇ ਜਿਹੜੀ ਹੈਗੀ ਐਕਸੈਪਟਡ ਹੁੰਦੀ ਹੈ, ਦਸਤਾਰ ਉੱਥੇ ਜਿਹੜੀ ਰਿਪਰੈਜ਼ੈਂਟ ਹੁੰਦੀ ਹੈ। ਐਂਡ ਪਲੀਜ਼ ਬੀ ਫੀਲ ਫਰੀ, ਇਟ ਇਜ਼ ਯੋਰ ਗੁਰੂ ਘਰ ਐਜ਼ ਵੈਲ। ਹਰਮੀਕ ਸਿੰਘ, ਮੇਰੀ ਆਈ ਅਤੇ ਮੇਰਾ ਦਿਮਾਗ ਹਮੇਸ਼ਾ ਤੁਹਾਡੇ ਵੱਲ ਹੁੰਦਾ ਹੈ, ਬਿਕੋਜ਼ ਮੈਨੂੰ ਪਤਾ ਤੁਸੀਂ ਕੁਛ ਨਾ ਕੁਛ ਨਵਾਂ ਕਰਦੇ ਰਹਿੰਦੇ ਹੈਗੇ ਹੋ। ਅਤੇ ਆਈ ਵਾਂਟ ਟੂ ਬੀ ਦਾ ਫਸਟ ਵਨ ਟੂ ਟੈਲ ਦੁਨੀਆ ਨੂੰ ਸਾਰੇ ਪਾਸੇ, ਬਿਕੋਜ਼ ਸਾਡੀ ਚੈਨਲ ਦੀ ਪਾਵਰ ਹੈਗੀ, ਆਵਾਜ਼ ਪਹੁੰਚਦੀ ਹੈ ਬੜੀ ਦੂਰ ਤੱਕ, ਇੱਕ ਆਵਾਜ਼ ਮਾਰਾਂਗੇ ਘਰ ਪਹੁੰਚ ਜਾਂਦੀ ਹੈਗੀ ਹੈ। ਆਈ ਐਮ ਪ੍ਰਾਊਡ ਆਫ ਯੂ ਐਂਡ ਆਈ ਐਮ ਸ਼ੋਰ ਸਾਡੀ ਅਕਾਲ ਚੈਨਲ ਦੀ ਟੀਮ ਜਿੱਥੇ ਵੀ UK ਦੇ ਵਿੱਚ ਹੈ ਜਾਂ ਇੰਡੀਆ 'ਚ ਹੈਗੀ ਹੈ, ਵੀ ਆਰ ਰੀਅਲੀ ਪ੍ਰਾਊਡ ਆਫ ਯੂ ਕਿ ਅਸੀਂ ਮੋਰ ਦੈਨ ਹੈਪੀ ਕਿ ਤੁਹਾਨੂੰ ਪਲੇਟਫਾਰਮ ਦੇ ਕੇ ਤੁਹਾਡੀ ਨਿਊਜ਼ ਅੱਗੇ ਲੈ ਕੇ ਜਾਂਦੇ ਹਾਂ। ਪ੍ਰੇ ਕਰਾਂਗੇ ਔਰ ਉਮੀਦ ਰੱਖਦੇ ਹਾਂ ਕਿ ਰੱਬ ਤੁਹਾਨੂੰ ਲੰਮੀ ਉਮਰ ਦੇਵੇ, ਇਸੇ ਤਰ੍ਹਾਂ ਹਿੰਮਤ ਦੇਵੇ ਕਿ ਤੁਸੀਂ ਇੱਦਾਂ ਦੇ ਕੰਮ ਕਰਦੇ ਰਹੋ ਅਤੇ ਵੀ ਹੈਵ ਸਮਥਿੰਗ ਟੂ ਸ਼ੋ ਟੂ ਦੀ ਕਮਿਊਨਿਟੀ। ਹੋਰ ਕੁਝ ਕਹਿਣਾ ਚਾਹੁੰਦੇ ਇੱਕ ਅੱਧੇ ਮਿੰਟ ਦੇ ਵਿੱਚ? ਨਹੀਂ, ਬਸ ਬਹੁਤ ਧੰਨਵਾਦ ਹੈ। ਜਿਹੜਾ ਨਿਊਜ਼ ਹੈ ਇਸ ਕਰਕੇ ਲੋਕਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਸੀ, ਐਂਡ ਔਨ ਪਲੇਟਫਾਰਮਸ ਲਾਈਕ yourself we are very happy and thankful towards that the news is going and news is going to travel. Baki, we need to probably just be responsible of the turban, and that is the only message that I have. Aaj assi hoye na hoye dastar ne rehna hai, so let's make sure that probably we are giving the baton to the next generation in a way that we all will be proud of. ਵੰਡਰਫੁਲ ਮੈਸੇਜ ਹਰਮੀਕ ਜੀ, ਥੈਂਕ ਯੂ ਸੋ ਮਚ। ਮੈਂ ਹਮੇਸ਼ਾ ਪਹਿਲਾਂ ਵੀ ਕਹਿ ਕੇ ਹਟਿਆ, ਅਰਦਾਸ ਕਰਾਂਗੇ ਤੁਹਾਡੀ ਹਮੇਸ਼ਾ ਤੁਸੀਂ ਰੱਬ ਹਿੰਮਤ ਦੇਵੇ, ਤੁਸੀਂ ਇੱਦਾਂ ਦੇ ਕੰਮ ਕਰਦੇ ਰਹੋ। ਉਮੀਦ ਰੱਖਦੇ ਹਾਂ ਬੜੀ ਛੇਤੀ ਆਪਣਾ ਸੈਪਟੰਬਰ ਤੋਂ ਪਹਿਲਾਂ ਫਿਰ ਇੱਕ ਦਫਾ ਕੁਛ ਕਰਾਂਗੇ ਤਾਂ ਕਿ ਲੋਕਾਂ ਨੂੰ ਇਨਫੋਰਮ ਕਰਦੇ ਰਹੇ। ਅਤੇ ਆਪਾਂ ਇਹਦੇ ਵਿੱਚ ਫਤਿਹ ਬੁਲਾਈ ਹਰਮੀਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।